सदा नमस्कार मोहे न विसारो, मैं जन तेरा मोहे न विसारो, मैं जन तेरा। मोहे ना विसारो मैं जन तेरा, मोहे ना विसारो मैं जन तेरा। राम गुसैया राम गुसैया जी के जीवना, मोहे ना विसारो मैं जन तेरा, मोहे ना विसारो मैं जन तेरा। मोहे ना विसारो मैं जन तेरा, मोहे ना विसारो मैं जन तेरा। राम गुसैया राम गुसैया जी के जीवना, मोहे ना विसारो मैं जन तेरा, मोहे ना विसारो मैं जन तेरा। मेरी संगत पोच सोच दिन राती, मेरी संगत पोच सोच दिन राती, मेरा कर्म कुटिलता जन्म कुपांती। मेरा कर्म कुटिलता जन्म कुपांती, कर्म कुटिलता जन्म कुपांती। मोहे ना विसारो मैं जन तेरा, मोहे ना विसारो मैं जन तेरा। राम गुसैया राम गुसैया जी के जीवना, मोहे ना विसारो मैं जन तेरा, मोहे ना विसारो मैं जन तेरा। मेरी हर विपत जन करो सुभाई, मेरी हर विपत जन करो सुभाई, चरण न छाड़ो शरीर कल जाई। चरण न छाड़ो शरीर कल जाई, चरण न छाड़ो चरण न छाड़ो शरीर कल जाई। मोहे ना विसारो मैं जन तेरा, मोहे ना विसारो मैं जन तेरा।
राम गुसैया, राम गुसैया जी के जीवना मुहे न बिसारो, मैं जन तेरा मुहे न बिसारो, मैं जन तेरा। कह रविदास परो तेरी सांभा, कह रविदास परो तेरी सांभा, बेग मिलो जन कर न बिलांभा, बेग मिलो जन कर न बिलांभा, बेग मिलो जन, बेग मिलो जन कर न बिलांभा, मुहे न बिसारो, मैं जन तेरा, मुहे न बिसारो, मैं जन तेरा। राम गुसैया, राम गुसैया जी के जीवना मुहे न बिसारो, मैं जन तेरा, मुहे न बिसारो, मैं जन तेरा, मुहे न बिसारो, मैं जन तेरा। मैं जन तेरा मुहे ना बिसारो, मैं जन तेरा मुहे ना बिसारो, जन तेरा मुहे ना बिसारो, मैं जन तेरा मुहे ना बिसारो, बिसारो मुहे ना बिसारो, मुहे ना बिसारो, मुहे ना बिसारो, बिसारो मुहे ना बिसारो, मुहे ना बिसारो, मुहे ना बिसारो, जन तेरा मुहे ना बिसारो, मैं जन तेरा मुहे ना बिसारो,
मेरी संगत पोच सोच दिन राती, मेरा कर्म कुटिलता जन्म कुपांती। राम गुसैया जी के जीवना, मोहे ना विसारो मैं जन तेरा। मेरी हर हो बिपत जन करो सुभाई, चरण ना छाडो शरीर कल जाई। कह रविदास परों तेरी संभा, बेग मिलो जन कर ना बिलंभा। तेरे जैसा ना दयाल सच्चे पातशाह, मेरे वर्गा पापी कोई ना। जिहा ना दयाल सच्चे पातशाह, मेरे वर्गा पापी कोई ना। तेरे जैसा ना दयाल सच्चे पातशाह, दयाल सच्चे पातशाह, मेरे वर्गा पापी कोई ना। तेरे जैसा ना दयाल सच्चे पातशाह, मेरे वर्गा पापी कोई ना। मेरे वर्गा जी पापी कोई ना, मेरे वर्गा जी दाता पापी कोई ना। मेरे वर्गा जी पापी कोई ना, मेरे वर्गा जी हाँ पापी कोई ना। मेरे वर्गा जी पापी कोई ना, मेरे वर्गा जी पापी कोई ना। हाँ मेरे वर्गा जी पापी कोई ना, मेरे वर्गा जी पापी कोई ना। तेरे जैसा ना दयाल सच्चे पातशाह, दयाल सच्चे पातशाह, मेरे वर्गा पापी कोई ना। तेरे जैसा ना दयाल सच्चे पातशाह, मेरे वर्गा पापी कोई ना।
हम सर दीन दयाल ना तुम सारे अब पत्यार क्या कीजै। बचनी तोर मोर मन माने जन को पूरन दीजै। हों बल बल जाऊं रमैया कारने कारण कबने बोल। बहुत जन्म बिछरे थे माधो यो जन्म तुम्हारे। हर की कथा सुनावे जेड़ा हर की कथा सुनावे। हर की कथा सुनावे जेड़ा हर की कथा सुनावे। जेड़ा हर की कथा सुनावे जेड़ा हर की कथा सुनावे। हर की कथा सुनावे जेड़ा हर की कथा सुनावे। भाई सो मेरा वीर जेड़ा हर की कथा सुनावे। भाई सो मेरा वीर जेड़ा हर की कथा सुनावे। हर दर्शन को मेरा मन बहुत तपता है ज्यों त्रिखा बंत बिन नीर। मेरे मन प्रेम लगो हर तीर हमरी बेदन हर प्रभ जाने। मेरे मन अंतर की पीर मेरे हर प्रीतम की कोई बात सुनावे। सो भाई सो मेरा वीर मिल मिल सखी गुण कहो मेरे प्रभ के। ले सतगुर की मत तीर जन नानक की हर आस पुजावो। हर दर्शन सांत शरीर सिर वड के बना दे मामूड़ा। गल्लां जो सुनावे तेरियां सिर वड के बना दे मामूड़ा। गल्ला जो सुनावे तेरिया
सिर बढ़ के बना देवा, हाँ बना देवा मूड़ा, गल्ला जो सुनावे तेरिया, सिर बढ़ के बना देवा मूड़ा, गल्ला जो सुनावे तेरिया। प्यारे जी गल्ला जो सुनावे तेरियां, प्यारे जी गल्ला जो सुनावे तेरियां, प्यारे जी गल्ला जो सुनावे तेरिया, प्यारे जी गल्ला जो सुनावे तेरिया, सिर बढ़ के बना देवा मूड़ा जी, बना देवा मूड़ा, गल्ला जो सुनावे तेरिया, सिर बढ़ के बना देवा मूड़ा, गल्ला जो सुनावे तेरिया। पूरा प्रव्यारा दया पूरा जा का नाओ, नानक पूरा पाया पूरे के गुण गाओ, सत संगत मेला दो कड़ियां, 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 नसीबा वाले सत संगत मेला दो कड़ियां, सत संगत मेला दो कड़ियां, करुण नसीबा वाले सत संगत मेला दो कड़ियां, सत संगत मेला दो कड़ियां,
कबीर एक कड़ी आधी करी आधी हूं ते याद भगतन सेती गोष्टे जो कीने सो लाभ कबीर संगत करिए साध की अंत करे निर्बाहो साकत संग न कीजिए जाते हुए बिना हो कोई करण नसीबां वाले सतसंग दो कड़ियां कोई करण नसीबां वाले सतसंग दो कड़ियां संग दो कड़ियां कोई करन नसीबां वाले सत संग दो कड़ियां संग जी दो कड़ियां सत संग जी दो कड़ियां सतसंग जी दो कड़ियां सतसंग जी दो कड़ियां नसीबां वाले सतसंग दो कड़ियां कोई करन नसीबां वाले सतसंग दो कड़ियां सतसंगत कैसी जानिए जिथे एको नाम वखाणिए एको नाम हुक्म है नानक सतगुर दिया बुझाए जियो जैसे तो मराल माल बैठत है मान सर मुक्ता अमोल खाए खाए बिग सात हैं जैसे तो सुजन मिल
बैठत है पाकशाल। अनक प्रकार व्यंजन आद रस खात है, जैसे द्रुम छाया मिल बैठत अनेक पंछी। खाए फल मधुर बचन कै सुहात है, तैसे गुर सिख मिल बैठत है धर्मशाल। सहज शब्द रस अमृत अकात है, तैसे गुर सिख मिल बैठत है धर्मशाल। सहज शब्द रस अमृत अकात है, गुरबाणी गुरबाणी गावो गुरबाणी, गुरबाणी गुरबाणी गावो गुरबाणी। गुरबाणी गुरबाणी गावो गुरबाणी, गुरबाणी गुरबाणी गावो गुरबाणी। गुरबाणी गुरबाणी गावो गुरबाणी, गुरबाणी गुरबाणी गावो गुरबाणी। आवहो सिख सतगुरु के प्यारे हो, गावो सच्ची बाणी। बाणी ता गावो गुरु केरी, बाणिया सिर बाणी। जिनको नदर कर्म होवे हृदय तिना समाणी। पीवहो अमृत सदा रहो हरंग, जप्यो सारंग पाणी। कह नानक सदा गावो हे सच्ची बाणी। तार देने सानु बचन गुरां दे, तार देने सानु बचन गुरां दे। Thank you.
तार देने सन बचन गुरां दे तार देने सन बचन गुरां दे अमृत बचन साध की बाणी जो जो जपै तिस की गत होवे हर हर नाम नित रसन बखानी कली काल के मिटे कलेसा एको नाम मन में परवेसा साधु तूर मुख मस्तक लाई नानक उधरे हर गुर सरनाई गुर के चरण जीय कान सतारा समुंद सागर जिन खिन मैं तारा कोई हुआ क्रमरत कोई तीर्थ नाया दासी हर का नाम ते आया बंधन काटन हार स्वामी जन नानक सिमरे अंतर जामी जोजन तुमरी भगत करंते तिनके काज सवारता जोजन तुमरी भगत करंते तिनके काज सवारता जन तुमरी भगत करंते इनके काज सवारता जो जन तुमरी भगत करंते इनके काज सवारता सवारता इनके काज सवारता तिनके काज सवारता इनके काज सवारता सवारता इनके काज सवारता तिनके काज सवारता इनके काज सवारता भगत करंते इनके काज सवारता जो जन तुमरी भगत करंते इनके काज सवारता फिरत प्रभ आया परया तव सरनाए नानक की प्रभ बेनती अपनी भक्ति लाए गोपाल तेरा आरता जो जन तुमरी भगत करंते तिनके काज सवारता दाल सीधा मांगो कियो
हमरा खुशी करें नित जियो। पनिया छादन नीका अनाज मंगो सत सीका। गौ भैंस मंगो लावेरी एक ताजन तुरी चंगेरी। घर की गीहन चंगी जन तन्ना ले वै मंगी। उतरे मन दी भुख दे दो नाम संतोखिया। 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 ऋण तुद होर जे मंगना सिर दुखा के दुख। देहे नाम संतोखिया उतरे मन की भुख। गुरवण तिन हरिया कीतिया नानक क्या मनोख। वाहिगुरु जी।
साध संगत आप सब माई भाई जितने भी सतगुरु जी की पवित्र हजूरी विच पहुंचे हो सारे अपनी रसना की सफलता वास्ते शब्द विच बोलने की खेचल करो। रोज वांग पहले हिस्से विच दास बोलेगा, दूसरे हिस्से विच सब भाई और तीसरे हिस्से विच सब बीबियां भी शब्द विच बोल के अपनी रसना पवित्र बनाओ जी। गुरबाणी गुरबाणी गावो गुरबाणी, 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 आव हो सिख सत गुरु के प्यारे हो गाव हो सच्ची बाणी, बाणी तंग आव हो गुरु केरी, बाणिया सिर बाणी जिनको नदर कर्म होवे, हृदय इतना समाणी पीवो अमृत सदा रहो हर रंग, जपहु सारंग पाणी कह नानक सदा गावहु, ए सच्ची बाणी गुरबाणी गुरबाणी गावहु गुरबाणी, गुरबाणी गुरबाणी गावो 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 गुरबाणी, साध संगत अपने ख्यालों
ਬਾਹਰ ਜਾਣ ਤੋਂ ਰੋਕੋ। ਬੁੱਧ ਨੂੰ ਸ਼ਬਦ ਔਰ ਵਿਚਾਰ ਦੇ ਸਨਮੁਖ ਕਰੋ ਤਾਂ ਜੋ ਗੁਰਮੁਖ ਦੇ ਵਿਚਾਰ ਆਪਣੇ ਹਿਰਦੇ ਅੰਦਰ ਵੱਸ ਜਾਵੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫੁਰਮਾਨ ਹੈ, ਪਈ ਪ੍ਰਾਪਤ ਮਾਨਕ ਦੇਹੁਰੀਆ, ਜਿਹੜੀ ਮਨੁੱਖਾ ਦੇਹੀ ਹੈ ਇਹ ਜੀਵ ਦੇ ਪਾਸ ਇੱਕ ਅਵਸਰ ਹੈ। ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਇੱਕ ਟਰਨ ਇਸ ਨੂੰ ਕੋਈ ਵਾਰੀ ਮਿਲੀ ਹੈ। ਇੱਕ ਖੁੱਲ੍ਹਾ ਦਰਵਾਜ਼ਾ ਮੰਨਿਆ ਹੈ ਪ੍ਰਭੂ ਪ੍ਰਾਪਤੀ ਦੀ ਮੰਜ਼ਿਲ ਤੱਕ ਪਹੁੰਚਣ ਵਾਸਤੇ, ਔਰ ਇਹ ਅਵਸਰ ਐਸਾ ਹੈ ਜਿਹੜਾ ਵਾਰ ਵਾਰ ਨਹੀਂ ਮਿਲਦਾ। ਇੱਕ ਵਾਰ ਖੁੰਝ ਗਿਆ, ਗੁਰਬਾਣੀ ਨੇ ਬਹੁਤ ਲੰਮਾ ਚੱਕਰ ਦੱਸਿਆ ਹੈ, ਇੱਕ ਘੱਟ 84 ਲੱਖ ਜੀ ਆ ਜੋਣ ਦਾ। ਇਸ 84 ਲੱਖ ਜੋਣ ਦੇ ਵਿੱਚ ਸਿਰਫ ਇੱਕ ਹੀ ਮਨੁੱਖਾ ਦੇਹੀ ਹੈ, ਅਬਰ ਜੋਣ ਤੇਰੀ ਪਨਹਾਰੀ ਉਸ ਧਰਤੀ ਮੈਂ ਤੇਰੀ ਸਿਕਦਾਰੀ। 184 ਜੋਨ ਸਬਾਈ ਮਾਨਸ ਕਉ ਪ੍ਰਭ ਦੀ ਵਡਿਆਈ। ਵੈਰਾਗ ਦੀ ਮੂਰਤ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਵੀ ਫੁਰਮਾਨ ਹੈ ਕਿ ਐ ਜੀਵ ਹੁਣ ਤੈਨੂੰ ਇਹ ਅਵਸਰ ਪ੍ਰਾਪਤ ਹੈ, ਤੂੰ ਇਹਦੇ ਸੰਬੰਧ ਕਰਕੇ ਕੋਈ ਐਸਾ ਜਾਂ ਤੈਨੂੰ ਕੋਈ ਐਸਾ ਉਪਾਅ ਕਰ ਜਿਸ ਕਰਕੇ ਤੇਰਾ ਤਮਾਮ ਦੁੱਖਾਂ ਔਰ ਬੰਧਨਾਂ ਤੋਂ ਛੁਟਕਾਰਾ ਹੋ ਸਕੇ। ਮਾਨਸ ਦੇ ਬਾਹਰ ਨਹੀਂ ਪਾਵੇ ਕੁਛ ਉਪਾਓ ਮੁਕਤ ਕਾ ਕਰ ਰੇ। ਨਾਨਕ ਕਹਿਤ ਗਾਏ ਕਰੁਣਾ ਮੈਂ ਭਵ ਸਾਗਰ ਕਹਿ ਪਾਰ ਉਤਰ ਰੇ। ਕੋਈ ਜਤਨ ਮੁਕਤ ਵਾਲਾ ਕਰ ਲੈ ਮਾਨਸ ਦੇਹੀ ਫੇਰਨਾ, ਕੋਈ ਜਤਨ ਮੁਕਤ ਵਾਲਾ ਕਰ ਲੈ ਮਾਨਸ ਦੇਹੀ ਫੇਰਨਾ ਮਿਲੇ। ਮੁਕਤ ਵਾਲਾ ਕਰ ਲੈ ਮਾਨਸ ਦੇਹੀ ਫੇਰਨਾ ਮਿਲੇ। ਕੋਈ ਜਤਨ ਮੁਕਤ ਵਾਲਾ ਕਰ ਲੈ ਮਾਨਸ ਦੇਹੀ ਫੇਰਨਾ ਮਿਲੇ। ਮਾਨਸ ਦੇਹੀ ਦੀ ਫੇਰਨਾ ਮਿਲੇ ਮਾਨਸ ਦੇਹੀ ਦੀ ਫੇਰਨਾ ਮਿਲੇ।
ਮਾਣਸ ਦੇਹੀਨੀ ਫਿਰ ਨਾਮ ਲੈ ਮਾਣਸ ਦੇਹੀਨੀ ਫਿਰ ਨਾਮ ਲੈ ਵਾਲਾ ਕਰ ਲੈ ਮਾਨਸ ਦੇਹੀ ਫੇਰ ਨਾ ਮਿਲੇ ਕੋਈ ਜਤਨ ਮੁਕਤ ਵਾਲਾ ਕਰ ਲੈ ਮਾਨਸ ਦੇਹੀ ਫੇਰ ਨਾ ਮਿਲੇ ਸਾਰੇ ਸੰਗਤ ਜਿਤਨੇ ਸੰਸਾਰ 'ਤੇ ਰਿਸ਼ੀ ਮੁਨੀ ਹੋਏ ਨੇ, ਪਹਿਲਾਂ ਆਪਾਂ ਪੁਰਾਣੇ ਯੁੱਗਾਂ ਦੇ ਸਤਯੁੱਗ ਦੇ ਸਮੇਂ ਯਾਤਰੇ ਅਤੇ ਦੁਆਪਰ ਯੁੱਗ ਦੇ ਸਮੇਂ ਦੇ ਜਿਹੜੇ ਰਿਸ਼ੀ ਮੁਨੀ ਹੋਏ ਉਹਨਾਂ ਦੀ ਬਾਬਤ ਵਿਚਾਰ ਕਰੀਏ ਗੁਰਬਾਣੀ ਦੇ ਵਿੱਚ, ਉਹਨਾਂ ਦੀ ਉਦਾਹਰਣ ਉਹਨਾਂ ਦੀ ਮਿਸਾਲ ਵੀ ਆਉਂਦੀ ਹੈ। ਭਾਈ ਰੇ ਗੁਰਬਿਨ ਗਿਆਨ ਨਾ ਹੋਏ, ਪਿੱਛੋ ਬ੍ਰਹਮੇ ਨਾਰ ਦੇ ਵੇਦ ਵਿਆਸ ਹੈ ਕੋਏ। ਜਿਸ ਕਿਸੇ ਨੇ ਵੀ ਇਹ ਤਮਾਮ ਦੁੱਖਾਂ ਔਰ ਬੰਧਨਾਂ ਤੋਂ ਛੁਟਕਾਰਾ ਹਾਸਲ ਕੀਤਾ ਭਾਵ ਮੁਕਤੀ ਪ੍ਰਾਪਤ ਕੀਤੀ, ਉਹਨਾਂ ਨੇ ਕਿਸੇ ਪਾਸੋਂ ਗੁਰਮੰਤਰ ਗੁਰੂ ਦੀਖਿਆ ਜ਼ਰੂਰ ਲਈ। ਬਰਮਾ ਦੇ ਪੁੱਤਰ ਨਾਰਦ ਦੀ ਮਿਸਾਲ ਦਿੱਤੀ ਗਈ ਹੈ ਗੁਰਬਾਣੀ ਦੇ ਵਿੱਚ। ਜਿਸ ਨੂੰ ਇਸ ਗੱਲ ਦਾ ਬੜਾ ਹੰਕਾਰ ਸੀ ਕਿ ਮੇਰਾ ਪਿਤਾ ਪਰਮੇਸ਼ਰ ਦੇ ਸਾਜੇ ਤਿੰਨ ਪ੍ਰਮੁੱਖ ਦੇਵਤਿਆਂ ਵਿੱਚੋਂ ਇੱਕ ਹੈ, ਇੱਕ ਜਗ੍ਹਾ ਦੇਵਤਿਆਂ ਦੀ ਸਭਾ ਲੱਗਦੀ, ਇਹ ਉੱਥੇ ਆ ਕੇ ਆਪਣੀ ਗਰਦਨ ਉੱਚੀ ਕਰਕੇ ਬੈਠਦਾ ਵੀ ਮੈਂ ਬਰਮਾ ਦਾ ਪੁੱਤਰ ਹਾਂ। ਬਰਮਾ ਦਾ ਪੁੱਤਰ ਹੋਣ ਦੇ ਨਾਤੇ ਦੇਵਤੇ ਇਸ ਨੂੰ ਉਠਾਉਂਦੇ ਨਾ, ਪਰ ਜਦੋਂ ਸਭਾ ਬਰਖਾਸਤ ਹੋ ਜਾਂਦੀ ਉੱਥੇ ਬਹੁਤ ਸਾਰੇ ਮਜ਼ਦੂਰ ਲਾ ਕੇ ਉੱਥੋਂ ਮਿੱਟੀ ਪੁਟਾ ਦਿੰਦੇ, ਇਹ ਨਿਗੁਰਾ ਪੁਰਸ਼ ਹੈ, ਜਿੱਥੇ ਬੈਠਦਾ ਉਸ ਥਾਂ ਨੂੰ ਭ੍ਰਸ਼ਟ ਕਰ ਦਿੰਦਾ ਹੈ, ਉਸ ਥਾਂ ਨੂੰ ਅਪਵਿੱਤਰ ਕਰ ਦਿੰਦਾ ਹੈ। ਫਿਰ ਸਭਾ ਬਰਖਾਸਤ ਹੋ ਗਈ, ਦੇਵਤਿਆਂ ਨੇ ਮਜ਼ਦੂਰ ਮੰਗਾ ਲਏ, ਮਜ਼ਦੂਰਾਂ ਨੇ ਉੱਥੋਂ ਮਿੱਟੀ ਪੁੱਟਣੀ ਸ਼ੁਰੂ ਕਰ ਦਿੱਤੀ। ਇਤਫਾਕ ਦੇ ਨਾਲ ਨਾਰਦ ਉੱਥੇ ਪਹੁੰਚ ਗਿਆ, ਉਹ ਕਹਿਣ ਲੱਗਾ ਵੀ ਮਜ਼ਦੂਰ ਲੋਗੋ ਇਹ ਤੁਸੀਂ ਕੀ ਕਰਦੇ ਹੋ, ਇੱਥੋਂ ਮਿੱਟੀ ਪੁੱਟਦੇ ਹੋ, ਬਾਹਰ ਕਿਸੇ ਹੋਰ ਥਾਂ 'ਤੇ ਸੁੱਟ ਦਿੰਦੇ ਹੋ, ਉੱਥੋਂ ਪੁੱਟ ਕੇ ਲਿਆਉਂਦੇ ਹੋ, ਉਹ ਇੱਥੇ ਲਿਆ ਕੇ ਸੁੱਟ ਦਿੰਦੇ ਹੋ, ਇਹ ਕਰ ਕੀ ਰਹੇ ਹੋ। ਉਹਨਾਂ ਨੂੰ ਕੀ ਪਤਾ ਸੀ ਵੀ ਇਹੋ ਹੀ ਆ ਨਾਰਦ। ਉਹ ਕਹਿਣ ਲੱਗੇ ਜੀ ਅਸੀਂ ਤਾਂ ਮਜ਼ਦੂਰ ਬੰਦੇ ਹਾਂ, ਸਾਨੂੰ ਤਾਂ ਦੇਵਤਿਆਂ ਦਾ ਹੁਕਮ ਹੈ ਵੀ ਇੰਨੀ ਧਰਤੀ ਅਪਵਿੱਤਰ ਹੈ, ਇਹ ਅਸ਼ੁੱਧ ਹੈ, ਇਹ ਭ੍ਰਸ਼ਟ ਹੋ ਚੁੱਕੀ ਹੈ, ਇੱਥੇ ਆ ਕੇ ਇੱਕ ਨਿਗੁਰਾ ਪੁਰਸ਼ ਬੈਠਦਾ ਹੈ, ਇਸ ਕਰਕੇ ਇੰਨੀ ਥਾਂ ਤੋਂ ਮਿੱਟੀ ਪੁੱਟ ਕੇ ਬਾਹਰ ਸੁੱਟ ਦਿਓ ਔਰ ਬਾਹਰੋਂ ਮਿੱਟੀ ਜਾ ਕੇ ਇੱਥੇ ਭਰ ਦਿਓ। ਬੜਾ ਹੈਰਾਨ ਹੋਇਆ,
ਉਹ ਕਹਿਣ ਲੱਗਿਆ ਵੀ ਕਿਹੜਾ ਐਸਾ ਨਿਗੁਰਾ ਪੁਰਸ਼ ਹੈ ਜਿਹੜਾ ਸਥਾਨ ਨੂੰ ਭ੍ਰਸ਼ਟ ਕਰ ਦਿੰਦਾ ਹੈ, ਜਿਹੜਾ ਦੇਵਤਿਆਂ ਦੀ ਸਭਾ ਵਿੱਚ ਆਉਂਦਾ ਹੈ। ਉਹ ਮਜ਼ਦੂਰ ਕਹਿਣ ਲੱਗੇ ਵੀ ਜਾਣਦੇ ਤਾਂ ਅਸੀਂ ਵੀ ਨਹੀਂ, ਪਰ ਉਸਦਾ ਨਾਮ ਨਾਰਦ ਨਾਰਦ ਸੁਣੀਦਾ ਹੈ। ਦੇਵਤੇ ਅਸੀਂ ਆਪਸ ਵਿੱਚ ਗੱਲਾਂ ਕਰਦੇ ਸੁਣੇ ਨੇ ਵੀ ਇੱਥੇ ਆ ਕੇ ਨਾਰਦ ਬੈਠਦਾ ਹੈ, ਧਰਤੀ ਭ੍ਰਸ਼ਟ ਹੋ ਗਈ ਹੈ, ਨਾਰਦ ਨਗੋਰਾ ਹੈ, ਜਿਸ ਕਰਕੇ ਉਹ ਜਿੱਥੇ ਆ ਕੇ ਬੈਠਦਾ ਉਹ ਧਰਤੀ ਨੂੰ ਅਪਵਿੱਤਰ ਕਰ ਦਿੰਦਾ ਹੈ, ਅਸ਼ੁੱਧ ਕਰ ਦਿੰਦਾ। ਇਹਦੇ ਤਿਲ ਮਿਲਾ ਉੱਠਿਆ, ਕਹਿਣ ਲੱਗਾ ਇਤਨੀ ਮੇਰੀ ਤਹੀਨ, ਇਤਨਾ ਅਪਮਾਨ, ਮੈਂ ਬਰਮਾ ਦਾ ਪੁੱਤਰ ਫਿਰ ਵੀ ਮੇਰਾ ਇਤਨਾ ਤ੍ਰਿਸਕਾਰ, ਆਪਣੇ ਪਿਤਾ ਦੇ ਪਾਸ ਗਿਆ, ਬਰਮਾ ਦੇ ਪਾਸ, ਪਿਤਾ ਜੀ ਦੇਵਤਿਆਂ ਦੀ ਸਭਾ ਵਿੱਚ ਮੇਰਾ ਨਿਰਾਦਰ ਹੋਇਆ ਹੈ, ਪੁੱਤਰ ਕੀ ਗੱਲ, ਉਹਨਾਂ ਨੇ ਕੋਈ ਦੁਰਵਚਨ ਜਾਂ ਤੈਨੂੰ ਕੋਈ ਬੁਰਾ ਭਲਾ ਵਚਨ ਕਿਹਾ ਹੈ? ਉਹ ਕਹਿਣ ਲੱਗਾ ਕਿਹਾ ਤਾਂ ਕੁਝ ਨਹੀਂ, ਪਰ ਮੈਂ ਅੱਜ ਜਾ ਕੇ ਦੇਖਿਆ ਦੇਵਤਿਆਂ ਦੀ ਸਭਾ ਵਿੱਚ ਜਿੱਥੇ ਜਾ ਕੇ ਮੈਂ ਬੈਠਦਾ ਹਾਂ, ਦੇਵਤੇ ਮਜ਼ਦੂਰ ਲਾ ਕੇ ਉੱਥੋਂ ਮਿੱਟੀ ਪੁਟਾ ਦਿੰਦੇ ਨੇ, ਵੀ ਇੱਥੇ ਆ ਕੇ ਨਾਰਦ ਬੈਠਦਾ ਹੈ, ਉਹ ਨਿਗੁਰਾ ਹੈ, ਨਿਗੁਰਾ ਹੋਣ ਕਰਕੇ ਇਸ ਧਰਤੀ ਨੂੰ ਭ੍ਰਸ਼ਟ ਕਰ ਦਿੰਦਾ ਹੈ। ਮੈਨੂੰ ਤੁਹਾਡਾ ਪੁੱਤਰ ਹੋ ਕੇ ਅਜੇ ਵੀ ਗੁਰੂ ਧਾਰਨ ਕਰਨ ਦੀ ਜ਼ਰੂਰਤ ਹੈ, ਤੁਹਾਡਾ ਪੁੱਤਰ ਹੋ ਕੇ ਫਿਰ ਵੀ ਮੈਂ ਨਿਗੁਰਾ ਹੀ ਰਹਿ ਗਿਆ। ਵਰਮਾ ਜੀ ਕਹਿਣ ਲੱਗੇ ਪੁੱਤਰ ਨਾਰਦ, ਮੇਰਾ ਤਾਂ ਕੀ ਭਾਵੇਂ ਖੁਦਾ ਦਾ ਪੁੱਤਰ ਵੀ ਕਿਉਂ ਨਾ ਹੋ ਜਾਵੇ, ਵੀ ਇਹ ਮਾਤ ਲੋਕ ਦੀ ਮਰਿਆਦਾ ਹੈ, ਜਿਤਨੀ ਦੇਰ ਤੱਕ ਕਿਸੇ ਪਾਸੋਂ ਗੁਰਮੰਤਰ ਗੁਰਦੀਖਿਆ ਨਹੀਂ ਲਏਗਾ, ਵੀ ਉਨੀ ਦੇਰ ਤੱਕ ਤੈਨੂੰ ਇਹ ਅਪਮਾਨ ਬਰਦਾਸ਼ਤ ਕਰਨਾ ਹੀ ਪੈਣਾ ਹੈ, ਜੇ ਇਸ ਅਪਮਾਨ ਤੋਂ ਬਚਣਾ ਹੈ ਫਿਰ ਤੂੰ ਵੀ ਗੁਰਮੰਤਰ ਔਰ ਗੁਰਦੀਖਿਆ ਲੈ ਜਾ ਕੇ ਗੁਰੂ ਦੇ ਪਾਸੋਂ। ਸਾਰ ਸੰਗ 'ਤੇ ਫਿਰ ਬੜੀ ਲੰਮੀ ਪੁਰਾਣਕ ਕਥਾ ਹੈ, ਕ੍ਰਿਸ਼ਨ ਨੇ ਜਾ ਕੇ ਵਿਸ਼ਿਸ਼ਟ ਜੀ ਨੂੰ ਗੁਰੂ ਧਾਰਨ ਕੀਤਾ, ਫਿਰ ਦੂਸਰੀ ਉਦਾਹਰਣ ਵੇਦ ਵਿਆਸ ਦੀ ਦਿੱਤੀ ਗਈ ਹੈ, ਬ੍ਰਹਮਾ ਦਾ ਪੁੱਤਰ ਵੇਦ ਵਿਆਸ, ਪੁੱਛੋ ਬ੍ਰਹਮੇ ਨਾਰ ਦੇ ਵੇਦ ਵਿਆਸੈ ਕੋਏ, ਵੀ ਬ੍ਰਹਮਾ ਪਾਸੋਂ ਪੁੱਛ ਲਓ ਭਾਵੇਂ ਨਾਰਦ ਪਾਸੋਂ ਪੁੱਛ ਲਓ, ਅੱਜ ਤੱਕ ਬਗੈਰ ਗੁਰੂ ਧਾਰਨ ਕੀਤਿਆਂ ਕਿਸੇ ਦੀ ਕਲਿਆਣ ਨਹੀਂ ਹੋਈ, ਅੱਜ ਤੋਂ ਨਹੀਂ ਇਹ ਮਰਿਆਦਾ ਜਾਂ ਇਹ ਰਹੁ ਰੀਤ ਜੁਗਾਂ ਜੁਗਾਂਤਰਾਂ ਤੋਂ ਹੀ ਚੱਲੀ ਆ ਰਹੀ ਹੈ, ਵੀ ਬਿਨਾਂ ਗੁਰਾਂ ਤੋਂ ਮੁਕਤ ਨਾ ਹੋਵੇ ਸੋ ਬ੍ਰਹਮ ਨਾਰਦੇ ਨੂੰ, ਬਿਨਾਂ ਗੁਰਾਂ ਤੋਂ ਮੁਕਤ ਨਾ ਹੋਵੇ ਸੋ ਬ੍ਰਹਮ ਨਾਰਦੇ ਮੁਕਤ ਨਾ ਹੋਵੇ ਪੁੱਛੋ ਬ੍ਰਹਮ ਨਾਰਦੇ ਨੂੰ, ਬਿਨਾਂ ਗੁਰਾਂ ਤੋਂ ਮੁਕਤ ਨਾ ਹੋਵੇ ਪੁੱਛੋ ਬ੍ਰਹਮ ਨਾਰਦੇ ਨੂੰ,
ਉਥੋਂ ਭਰ ਮਿਲੀ ਨਾਰਦੇ ਨੂੰ ਉਥੋਂ ਭਰ ਮਿਲੀ ਨਾਰਦੇ ਨੂੰ ਭਰ ਮੇਨੀ ਨਾਰਦ ਨੂੰ ਸੋ ਭਰ ਮੇਨੀ ਨਾਰਦ ਬਿਨਾ ਗੁਰਾ ਤੋਂ ਮੁਕਤ ਨਾ ਹੋਵੇ ਉਥੋਂ ਭਰ ਮੇ ਨਾਰਦੇ ਨੂੰ ਬਿਨਾ ਗੁਰਾ ਤੋਂ ਮੁਕਤ ਨਾ ਹੋਵੇ ਉਥੋਂ ਭਰ ਮੇ ਨਾਰਦੇ ਨੂੰ ਵੇਦ ਵਿਆਸ ਔਰ ਉਸਦਾ ਪੁੱਤਰ ਸੁਖਦੇਵ ਮੁਨੀ ਇਹਨਾਂ ਦਾ ਪ੍ਰਸੰਗ ਵੀ ਆਉਂਦਾ ਹੈ ਪੁਰਾਣਿਕ ਇਤਿਹਾਸ ਦੇ ਵਿੱਚ। ਸੁਖਦੇਵ ਮੁਨੀ ਜਿਸਨੇ, ਇਹ ਵੀ ਬੜੀ ਲੰਮੀ ਇੱਕ ਪੁਰਾਣਿਕ ਗਾਥਾ ਹੈ, ਆਪਣੇ ਪੂਰਵਲੇ ਜਨਮ ਦੇ ਵਿੱਚ ਸ਼ਿਵਾਂ ਦੇ ਪਾਸੋਂ ਅਮਰ ਕਥਾ ਸੁਣੀ, ਉਦੋਂ ਤੋਤੇ ਦੇ ਜਾਮੇ ਵਿੱਚ ਸੀ ਔਰ ਉਸ ਕਥਾ ਸੁਣਨ ਦਾ ਫਲ ਇਸ ਨੂੰ ਕੀ ਪ੍ਰਾਪਤ ਹੋਇਆ, ਇਹ ਵੇਦ ਵਿਆਸ ਜੀ ਦੇ ਘਰ ਰਿਸ਼ੀ ਹੋ ਕੇ ਜਨਮਿਆ। ਜਨਮ ਤੋਂ ਹੀ ਇਸ ਨੂੰ ਸੋਝੀ ਸੀ, ਆਪਣੀ ਚਿੱਤ ਵਿਰਤੀ ਨੂੰ ਸੰਸਾਰ ਤੋਂ ਉਪਰਾਮ ਕਰ ਲਿਆ ਜਨਮ ਲੈਂਦਿਆਂ ਸਾਰ। ਬਾਰਾਂ ਵਰੇ ਗਰਭਾਸ ਵਸ ਜੰਮਦੇ ਹੀ ਸੁਖ ਲਈ ਉਦਾਸੀ। ਸਾਰ ਸੰਗਤ ਸਾਡੀ ਨੀ ਸਮਰੱਥਾ ਨਹੀਂ, 12 ਸਾਲ ਤੇ ਆਪਣੀ ਮਾਤਾ ਦੇ ਗਰਭ ਵਿੱਚ ਰਿਹਾ। ਕਥਾ ਇਉਂ ਹੈ, ਕਹਿੰਦੇ ਸ਼ਿਵਜੀ ਪਾਰਵਤੀ ਨੂੰ ਅਮਰ ਕਥਾ ਸੁਣਾ ਰਹੇ ਹਨ। ਜਿੱਥੇ ਅੱਜ ਅਮਰਨਾਥ ਦਾ ਮੰਦਿਰ ਹੈ ਕਸ਼ਮੀਰ ਦੇ ਇਲਾਕੇ ਦੇ ਵਿੱਚ, ਔਰ ਪਾਰਵਤੀ ਨੂੰ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਮੈਂ ਤੇ ਨੇਤਰ ਬੰਦ ਕਰਕੇ ਤੈਨੂੰ ਇਹ ਹਰੀ ਕਥਾ ਇੱਕ ਵਾਰ ਸੁਣਾਉਣੀ ਸ਼ੁਰੂ ਕਰ ਦੇਣੀ ਹੈ। ਮੈਂ ਤਾਂ ਫਿਰ ਆਪਣੇ ਨੇਤਰ ਨਹੀਂ ਖੋਲ੍ਹਣੇ, ਮੈਨੂੰ ਪਤਾ ਕਿਵੇਂ ਲੱਗੇਗਾ ਕਿ ਤੂੰ ਕਥਾ ਸੁਣ ਰਹੀ ਹੈ। ਇਹ ਕਹਿਣ ਲੱਗੀ ਮੈਂ ਪੂਰੀ ਸਾਵਧਾਨ ਹੋ ਕੇ ਸੁਣਾਂਗੀ, ਹੁੰਗਾਰਾ ਭਰਦੀ ਰਹਾਂਗੀ। ਉਹ ਤੁਹਾਨੂੰ ਇਹ ਤਸੱਲੀ ਰਹੇਗੀ ਕਿ ਮੈਂ ਕਥਾ ਸੁਣ ਰਹੀ ਹਾਂ। ਸ਼ਿਵ ਜੀ ਕਹਿਣ ਲੱਗੇ ਠੀਕ ਹੈ, ਤੂੰ ਹੁੰਗਾਰਾ ਭਰਦੀ ਰਹੀ, ਮੈਂ ਤੈਨੂੰ ਕਥਾ ਸੁਣਾਉਂਦਾ ਰਹਾਂਗਾ। ਸ਼ਿਵ ਜੀ ਨੇ ਕਥਾ ਸੁਣਾਉਣੀ ਸ਼ੁਰੂ ਕਰ ਦਿੱਤੀ। ਪਾਰਵਤੀ ਹੁੰਗਾਰਾ ਭਰਦੀ ਰਹੀ, ਸੁਣਾਉਂਦੇ ਰਹੇ, ਇਹ ਹੂੰ ਹੂੰ ਕਰਦੀ ਰਹੀ, ਔਰ ਇਹਨੂੰ ਆ ਗਈ ਆਲਸ, ਇਹਨੇ ਟੁੱਲੇ ਲੈਣੇ ਸ਼ੁਰੂ ਕਰ ਦਿੱਤੇ। ਜਿਸ ਬਿਰਛ ਦੇ ਹੇਠ ਬੈਠੇ ਸ਼ਿਵਜੀ ਪਾਰਵਤੀ ਨੂੰ ਕਥਾ ਸੁਣਾ ਰਹੇ ਸਨ, ਉਸ ਬਿਰਛ ਦੇ ਉੱਪਰ ਬੈਠਾ ਸੀ ਇੱਕ ਤੋਤੇ ਦਾ ਬੱਚਾ, ਇਹ ਵੀ ਨਾਲ ਨਾਲ ਸੁਣ ਰਿਹਾ ਹੈ। ਇਹਨੇ ਦੇਖਿਆ ਕਿ ਪਾਰਵਤੀ ਇਹ ਤਾਂ ਸੁਸਤਾਉਣ ਲੱਗ ਪਈ ਹੈ, ਔਰ ਇਹਨੇ ਥੋੜ੍ਹੀ ਦੇਰ ਤੱਕ ਸੌਂ ਜਾਣਾ, ਹੁੰਗਾਰਾ ਭਰਨਾ ਬੰਦ ਕਰ ਦੇਣਾ,
और शिव जी ने उत्थे ही अपनी कथा संकोच देनी है, फिर मैं तो वंदा ही रह जावांगा। वो सार संगत तो आप भली प्रकार जानते ही हाँ, इंसानों की तरह बोल भी लेंदे ने, कुछ क नस्ल ऐसिया ने। जो इसने देखिया कि पार्वती ये तो हम सौ गई है, इन्हें हुंगारा भरना बंद कर देना है, इन्हें पूरी सावधानी वरती। जो पार्वती ने हुंगारा भरना बंद कर दिता, इस तोते ने हुंगारा भरना शुरू कर दिता। शिव जी सुनाते रहे, ये पार्वती की तरह बैठा हूं हूं करता रहा। शिव जी ने सोचा भी पार्वती सुन रही है, पर जो खोले नेत्र पार्वती घूक सुती पई है, हुंगारा कौन परदार भरदा रहा। फिर देखिया बोहड के बिरछ के उपर तोते का बच्चा बैठा है। शिव जी ने आया क्रोध लैके त्रिशूल उस तोते के बच्चे के पिछे पै गया। हुण सार संगत ये पहुँच गया वेद व्यास जी के घर। और वेद व्यास जी की पत्नी कहते उबासी ला रही सी, मूँह थाई गर्भ अंदर प्रवेश हो गया। हुण शिव जी ने बाहर उठे डेरा जमा लिया कि जन्म लएगा उस वक्त मैं त्रिशूल के नाले से सिर धड़ तो लहदा कर देंगा। वो जन्म नहीं लै रहा, बाहर बैठे ने शिव जी। जो मैं जन्म लिया उदों ही उन्होंने अपने त्रिशूल के नाल मेरा घात कर देना है। कहते फिर नारद जी आ गए, शिव जी ने कहन लगे महाराज तुसी इत्थे किवें धरना मार रखिया, किवें बैठे हो। वो कहन लगा कि तोते दे बच्चे ने मेरे पासों अमर कथा सुन ली, तोते दे जामे दे विच जिहड़ा अमर कथा सुनन दा फल है, जिहड़ा सुन लैंदा उसनू अमर अवस्था प्राप्त हुंदी है। उसने छल कीता, छल दे नाल मेरे पासों कथा सुनी, सुना रहा सी पार्वती नू और हुंगारा भरदा रहा। ये भी इहनू ते अधिकार ही नहीं सुनन दा, उह सार संगत ते गुरु नानक दा ही घर है, जिथे किसी वरजा ही नहीं जाता, किसी वास्ते कोई बंदिश ही नहीं। अपने वड्डे संत जी महाराज जदों तुहाडे इन्हां पिंडां दे विच भी पहला पंडालां विच दीवान नहीं सन लाउंदे, किते अखंड पाठ हुंदा, अखंड पाठ दे भोग ते दीवान रात दे समें कर दित्ते जां भोग ते कीर्तन कर दित्ता। पहलां पहल इस तरां ਛੋਟੇ ਸਮਾਗਮ ਹੋਇਆ ਕਰਦੇ ਸਨ। ਫਿਰ ਬਾਅਦ ਵਿੱਚ ਜਦੋਂ ਸੰਤ ਜੀ ਮਹਾਰਾਜ ਸਨ 50 ਦੇ ਆਸ ਪਾਸ ਅਫਰੀਕਾ ਗਏ, ਅਫਰੀਕਾ ਤੋਂ ਵਾਪਸ ਆ ਕੇ ਫਿਰ ਉਹਨਾਂ ਨੇ ਇਹ ਜਿਸ ਤਰ੍ਹਾਂ ਤੁਹਾਡਾ ਸੈਂਟਰ ਹੈ ਜਾਂ ਹੋਰ ਜਿੱਥੇ ਸੰਤ ਜੀ ਮਹਾਰਾਜ ਸਾਲ ਦੇ ਸਾਲ ਦੀਵਾਨ ਸਜਾਇਆ ਕਰਦੇ ਸਨ, ਉੱਥੇ 5-7 ਪਿੰਡਾਂ ਦੇ ਦਰਮਿਆਨ ਇੱਕ ਸੈਂਟਰ ਬਣਾ ਲੈਣਾ। ਉੱਥੇ 5-7 ਦਿਨ ਤਕਰੀਬਨ ਇੱਕ ਹਫ਼ਤਾ ਦੀਵਾਨ ਸਜਾਉਣੇ, ਸਾਰੇ ਇਲਾਕੇ ਦੀਆਂ ਸੰਗਤਾਂ ਨੇ ਵੀਰਾਂ ਘੱਤ ਕੇ ਆਉਣਾ। ਔਰ ਪਹਿਲਾਂ ਪਹਿਲ ਜਿੱਥੇ ਦੇ ਸਿੰਘ ਅਖੰਡ ਪਾਠ ਕਰਦੇ ਔਰ ਸੰਤ ਜੀ ਮਹਾਰਾਜ ਜਿੱਥੇ ਅਖੰਡ ਪਾਠ ਹੁੰਦਾ ਜਿਸ ਨਗਰ ਦੇ ਵਿੱਚ, ਉੱਥੇ 2 ਦੀਵਾਨ ਸਜਾ ਦਿੰਦੇ। ਜੇ 2 ਅਖੰਡ ਪਾਠ ਹੁੰਦੇ 4 ਦੀਵਾਨ ਸਜਦੇ ਸੀ। ਅਖੰਡ ਪਾਠਾਂ ਦੇ ਭੋਗ ਦੇ ਉੱਪਰ ਵੀ ਕੀਰਤਨ ਹੁੰਦਾ। ਇੱਥੇ ਰਾੜਾ ਸਾਹਿਬ ਦੇ ਨਜ਼ਦੀਕ, ਇੱਥੋਂ ਵੀ ਬਹੁਤੀ ਦੂਰ ਨਹੀਂ, ਮੋਮਨਾਬਾਦ ਪਿੰਡ ਹੈ। ਉੱਥੇ ਮਹਾਂਪੁਰਖ, ਇੱਕ ਉਦਾਸੀ ਮਹਾਂਪੁਰਖਾਂ ਦਾ ਡੇਰਾ ਸੀ ਸੰਤ ਜੀ ਮਹਾਰਾਜ, ਉੱਥੇ ਕੀਰਤਨ ਕਰ ਰਹੇ ਸੀ। ਅੰਮ੍ਰਿਤ ਵੇਲੇ ਸ੍ਰੀ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਸੀ। ਜਥੇ ਸਿੰਘ ਕੀਰਤਨ ਕਰ ਰਹੇ ਸਨ ਔਰ ਅਖੀਰਲੇ ਸ਼ਲੋਕਾਂ ਵੇਲੇ ਸੰਤ ਜੀ ਮਹਾਰਾਜ ਵੀ ਪਹੁੰਚ ਗਏ। ਉਹਨਾਂ ਨੇ ਜਿਸ ਤਰ੍ਹਾਂ ਗੁਰਬਾਣੀ ਦੀਆਂ ਸਿੱਧੀਆਂ ਧਾਰਨਾ ਵਾਲੇ ਕੀਰਤਨ ਦੀ ਪਰੰਪਰਾ ਹੈ, ਇੱਕ ਧਾਰਨਾ ਛੰਤ ਸ਼ਲੋਕ ਔਰ ਪੌੜੀ ਪੜ੍ਹਨੀ,
उस तो बाद फिर शब्द की धारना श्री आसा दी वार दा कीर्तन करदे आं। आपने भगत फरीद जी का यह श्लोक पढ़िया इस धारना के रूप दे विच फरीदा हों बलिहारी तिन्ना पंखियां जंगल जिन्ना वास कक्कर चुगन थल वसन रब ना छोड़न पास इनाम हरिदा जप दे सारे बना दे पंखेरू नाम हरिदा जप दे सारे बना दे पंखेरू नाम हरिदा जप दे सारे बना दे नाम हरिदा जप दे सारे बना दे पंखेरू सारे बना ले पंखेरू पंखेरू सारे बना दे पंखेरू सारे बना दे पंखेरू नाम हरिदा जप दे सारे बना दे पंखेरू ਸਾਰ ਸੰਗ ਤੇ ਧਾਰਨਾ ਸੰਤ ਜੀ ਮਹਾਰਾਜ ਪੜ੍ਹ ਰਹੇ ਸਨ। ਬਾਹਰ ਕੀਰਤਨ ਹੋ ਰਿਹਾ ਸੀ ਇੱਕ ਬਿਰਛ ਹੇਠ ਤੰਦੋਆ ਤਾਣਿਆ ਸੀ ਕਿਉਂਕਿ ਉਦੋਂ ਸਾਦਗੀ ਬਹੁਤੀ ਸੀ ਔਰ ਇਤਨੇ ਸਾਧਨ ਵੀ ਨਹੀਂ ਸਨ ਹੋਇਆ ਕਰਦੇ। ਇੱਕ ਛੋਟਾ ਜਿਹਾ ਤੰਦੋਆ ਤਾਣਿਆ ਹੋਇਆ ਉਸਦੇ ਹੇਠਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ ਔਰ ਗੁਰਬਾਣੀ ਦਾ ਕੀਰਤਨ ਹੋ ਰਿਹਾ। ਇਸ ਬੋਰਡ ਦੇ ਬਿਰਛ ਹੇਠ ਉਹ ਚੰਦੋਆ ਲੱਗਿਆ ਸਤਿਗੁਰੂ ਜੀ ਦਾ ਪ੍ਰਕਾਸ਼ ਹੈ। ਉਸ ਬਿਰਛ ਤੋਂ ਇੱਕ ਤੋਤਾ ਉੱਡਿਆ। ਸੰਤ ਜੀ ਮਹਾਰਾਜ ਕੀਰਤਨ ਕਰ ਰਹੇ ਸਨ ਆਪਣੇ ਖੱਬੇ ਹੱਥ ਦੇ ਨਾਲ ਪੱਖਾ ਵਜਾ ਰਹੇ ਸਨ। ਉਹ ਤੋਤਾ ਸੰਤ ਜੀ ਮਹਾਰਾਜ ਦੇ ਖੱਬੇ ਹੱਥ 'ਤੇ ਆ ਕੇ ਬੈਠ ਗਿਆ। ਕਰ ਜਿੰਨੀ ਦੇਰ ਸੰਤ ਜੀ ਮਹਾਰਾਜ ਕੀਰਤਨ ਕਰਦੇ ਰਹੇ ਉਹ ਧਾਰਨਾ ਪੜ੍ਹੀ ਫਿਰ ਛੰਤ ਸ਼ਲੋਕ ਪੜ੍ਹਿਆ। ਜਦੋਂ ਪੌੜੀ ਦਾ ਗਾਇਨ ਕੀਤਾ ਸੰਤ ਜੀ ਮਹਾਰਾਜ ਨੇ ਪੱਖੇ ਤੋਂ ਹੱਥ ਚੁੱਕਿਆ। ਜਿਹੜਾ ਜਥੇਦਾਰ ਸਿੰਘ ਉਸਨੇ ਪੌੜੀ ਪੜ੍ਹਨੀ ਸ਼ੁਰੂ ਕਰ ਦਿੱਤੀ। ਉਹ ਸਾਰ ਸੰਘ ਤੋਂ ਤੋਤੇ ਨੇ ਫਿਰ ਛੋਟੀ ਜਿਹੀ ਉਡਾਰੀ ਮਾਰੀ। ਸੰਤ ਜੀ ਮਹਾਰਾਜ ਦੇ ਹੱਥ 'ਤੇ ਪਹਿਲਾਂ ਬੈਠਾ ਸੀ ਫਿਰ ਛੋਟੀ ਜਿਹੀ ਉਡਾਰੀ ਮਾਰ ਕੇ ਜਿਸ ਮੰਜੀ ਸਾਹਿਬ ਦੇ ਉੱਪਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਸੀ ਉਸ ਮੰਜੀ ਸਾਹਿਬ ਹੇਠ ਜਾ ਵੜਿਆ।
ਜਿੰਨੀ ਦੇਰ ਸ੍ਰੀ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਰਿਹਾ ਉਨੀ ਦੇਰ ਉਹ ਬੈਠਾ ਰਿਹਾ, ਨਾ ਉਹ ਆਪ ਉੱਡਿਆ ਔਰ ਨਾ ਹੀ ਕਿਸੇ ਨੇ ਯਤਨ ਕੀਤਾ ਉਸਨੂੰ ਉਡਾਉਣ ਵਾਸਤੇ। ਬੈਠਾ ਇਸਦਾ ਕੋਈ ਪੂਰਬਲਾ ਸੰਸਕਾਰ ਹੈ, ਪਹਿਲਾਂ ਆ ਕੇ ਸੰਤ ਜੀ ਮਹਾਰਾਜ ਦੇ ਹੱਥ 'ਤੇ ਬੈਠ ਗਿਆ, ਹੁਣ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਇਸ ਪਲੰਘੇ ਜਾਂ ਮੰਜੀ ਸਾਹਿਬ ਦੇ ਹੇਠਾਂ ਜਾ ਵੜਿਆ। ਜਿੰਨੀ ਦੇਰ ਕੀਰਤਨ ਹੁੰਦਾ ਰਿਹਾ ਉਹ ਮੰਜੀ ਸਾਹਿਬ ਹੇਠ ਬੈਠਾ ਰਿਹਾ, ਜਦੋਂ ਕੀਰਤਨ ਦਾ ਭੋਗ ਪਿਆ ਉਡਾਰੀ ਮਾਰੀ, ਫਿਰ ਜਾ ਕੇ ਬਿਰਛ 'ਤੇ ਬੈਠ ਗਿਆ। ਉਹ ਸਾਰ ਸੰਗਤ ਉਸਨੂੰ ਕਿਹੜਾ ਕਿਸੇ ਨੇ ਉਠਾਇਆ ਵੀ ਤੂੰ ਕੌਣ ਹੁੰਦਾ ਹੈ, ਇਸ ਤੋਤੇ ਦੀ ਜੂਨੀ ਦੇ ਵਿੱਚ ਆ ਕੇ ਗੁਰੂ ਕੀ ਪਵਿੱਤਰ ਬਾਣੀ ਸੁਣਨ ਵਾਲਾ। ਇਹ ਗੁਰੂ ਕੀ ਪਵਿੱਤਰ ਬਾਣੀ ਹੈ ਜਿਸ ਨੂੰ ਪੜ੍ਹਨ 'ਤੇ ਬੰਦਿਸ਼ ਹੀ ਕੋਈ ਨਹੀਂ, ਸੁਣਨ 'ਤੇ ਕੋਈ ਬੰਦਿਸ਼ ਨਹੀਂ, ਕਿਸੇ ਨੂੰ ਨਹੀਂ ਵਰਜਿਆ ਜਾਂਦਾ ਵੀ ਤੂੰ ਨਹੀਂ ਸੁਣ ਸਕਦਾ ਜਾਂ ਤੂੰ ਨਹੀਂ ਪੜ੍ਹ ਸਕਦਾ। ਇਹ ਤਾਂ ਸਮੁੱਚੀ ਮਨੁੱਖਤਾ ਵਾਸਤੇ ਸਤਿਗੁਰੂ ਜੀ ਦਾ ਸੰਦੇਸ਼ ਹੈ। ਬਲਕਿ ਇਸ ਪਵਿੱਤਰ ਬਾਣੀ ਨੂੰ ਸੁਣ ਕੇ ਤਾਂ ਉਹ 'ਚ ਅਪਾਰ ਬੇਅੰਤ ਸੁਆਮੀ ਕੌਣ ਜਾਣੇ ਗੁਣ ਤੇਰੇ, ਗਾਵ 'ਤੇ ਉਧਰੇ ਸੁਣ 'ਤੇ ਉਧਰੇ, ਬਿਨਸੇ ਪਾਪ ਕੰਧੇਰੇ ਪਸ਼ੂ ਪ੍ਰੇਤ ਮੁਗਧ ਕੋ ਤਾਰੇ। ਇਹ ਪਵਿੱਤਰ ਬਾਣੀ 'ਤੇ ਜਿਹੜੀਆਂ ਨਿਸ਼ਿਧ ਜੂਨੀਆਂ ਨੇ, ਕੋਈ ਐਸਾ ਸਬੱਬ ਕਈ ਵਾਰ ਕੋਈ ਐਸਾ ਕਾਰਨ ਬਣ ਜਾਂਦਾ ਹੈ ਇਹਨਾਂ ਦਾ ਵੀ ਉਧਾਰ ਕਰਨ ਵਾਸਤੇ ਸਮਰੱਥ ਹੈ ਗੁਰਬਾਣੀ। ਪਸ਼ੂ ਪ੍ਰੇਤ ਮੁਗਧ ਕੋ ਤਾਰੇ ਪਾਹਨ ਪਾਰ ਉਤਾਰੇ, ਨਾਨਕ ਦਾਸ ਤੇਰੀ ਸਰਣਾਈ ਸਦਾ ਸਦਾ ਬਲਿਹਾਰੇ। ਖੈਰ ਧਿਆਨ ਦਿਓ, ਇੱਧਰ ਸ਼ਿਵਜੀ ਬੈਠਾ ਵੀ ਇਹਨੇ ਮੇਰੇ ਨਾਲ ਛਲ ਕੀਤਾ, ਮੈਂ ਕਥਾ ਸੁਣਾ ਰਿਹਾ ਸੀ ਪਾਰਵਤੀ ਨੂੰ ਔਰ ਧੋਖੇ ਨਾਲ ਸੁਣ ਲਈਏ ਇਸਨੇ, ਵੀ ਜਦੋਂ ਜਨਮ ਲਵੇਗਾ ਉਸੇ ਵਕਤ ਮੈਂ ਇਸਦਾ ਸਿਰ ਧੜ ਤੋਂ ਲਹਿਦਾ ਕਰ ਦਿਆਂਗਾ। ਮੈਨੂੰ ਨਾਰਦ ਜੀ ਪਹੁੰਚੇ, ਪੁੱਛਿਆ ਮਹਾਰਾਜ ਤੁਸੀਂ ਇੱਥੇ ਕਿਵੇਂ ਬੈਠੇ ਹੋ, ਧਰਨਾ ਮਾਰੀ, ਉਹ ਸਾਰੀ ਗੱਲ ਦੱਸੀ। ਕਹਿਣ ਲੱਗੇ ਮਹਾਰਾਜ ਇਉਂ ਦੱਸੋ, ਜਿਸ ਕਥਾ ਦੀ ਤੁਸੀਂ ਗੱਲ ਕਰਦੇ ਹੋ, ਖੋਲ੍ਹਦੇ ਆਵਾਜ਼ ਥੋੜ੍ਹੀ ਜਿਹੀ ਉਹ ਘੱਟ ਆ ਬਹੁਤ, ਵੀ ਜਿਸ ਕਥਾ ਦੀ ਤੁਸੀਂ ਗੱਲ ਕਰਦੇ ਹੋ ਵੀ ਦੱਸੋ ਇਸਦਾ ਫਲ ਕੀ ਹੈ, ਮਹਾਤਮ ਕੀ ਹੈ ਇਸ ਨੂੰ ਸੁਣਨ ਦਾ। ਸ਼ਿਵ ਜੀ ਕਹਿਣ ਲੱਗੇ ਵੀ ਜਿਹੜਾ ਇਸ ਨੂੰ ਸੁਣਦਾ ਉਹ ਅਮਰ ਹੋ ਜਾਂਦਾ। ਨਾਰਦ ਕਹਿਣ ਲੱਗਾ ਮਹਾਰਾਜ ਜੇ ਤੇ ਇਸ ਨੂੰ ਸੁਣਨ ਦਾ ਫਲ ਇਹੋ ਹੀ ਹੈ, ਫਿਰ ਤਾਂ ਉਸਨੇ ਸੁਣ ਲਈ ਅਮਰ ਹੋ ਗਿਆ, ਫਿਰ ਤੁਸੀਂ ਕਿਵੇਂ ਉਸਨੂੰ ਮਾਰ ਸਕਦੇ ਹੋ। ਔਰ ਜੇ ਤੁਸੀਂ ਉਹਦਾ ਸਿਰ ਧੜ ਤੋਂ ਲਹਿਦਾ ਕਰ ਦਿੱਤਾ ਫਿਰ ਤੁਹਾਡੀ ਇਸ ਕਥਾ ਨੂੰ ਕਿਸੇ ਨੇ ਅਮਰ ਕਥਾ ਨਹੀਂ ਕਹਿਣਾ, ਇਸਦਾ ਨਾਂ ਬਦਲੀ ਕਰਨਾ ਪਏਗਾ। ਫਿਰ ਕਾਹਦੀ ਅਮਰ ਕਥਾ ਹੋਈ ਜਿਸ ਨੂੰ ਸੁਣ ਕੇ ਅਮਰ ਅਵਸਥਾ ਹੀ ਪ੍ਰਾਪਤ ਨਾ ਹੋਈ। ਖੈਰ ਸ਼ਿਵਜੀ ਨੇ ਆਪਣਾ ਉੱਥੋਂ ਬੂਝਿਆ ਬਿਸਤਰਾ ਚੁੱਕਿਆ, ਆਪਣਾ ਡੇਰਾ ਕੂਚ ਕਰ ਦਿੱਤਾ। ਫਿਰ 12 ਸਾਲ ਤੋਂ ਬਾਅਦ ਕਹਿੰਦੇ ਸੁਖਦੇਵ ਮੁਨੀ ਦਾ ਜਨਮ ਹੋਇਆ। ਜਨਮ ਲੈਂਦਿਆਂ ਸਾਰ ਇਹ ਦੁਨੀਆਂ ਦੀ ਮੋਹ ਮਾਇਆ ਵਿੱਚ ਖਚਤ ਨਹੀਂ ਹੋਇਆ, ਇਹ ਜੰਗਲਾਂ ਨੂੰ ਚੱਲਿਆ ਗਿਆ ਤਪ ਕਰਨ ਵਾਸਤੇ। 12 ਵਰੇ ਗਰਭਾਸ ਵਸ ਜੰਮਦੇ ਹੀ ਸੁੱਖ ਲਈ ਉਦਾਸੀ, ਜੰਗਲ ਵਿੱਚ ਜਾ ਕੇ ਤਪੱਸਿਆ ਸ਼ੁਰੂ ਕਰ ਦਿੱਤੀ। ਹੁਣ ਬੜਾ ਘੋਰ ਤਪ ਕੀਤਾ, ਤਪੱਸਿਆ ਤਾਂ ਕਰਦਾ ਰਿਹਾ ਪਰ ਕਿਸੇ ਪਾਸੋਂ ਗੁਰਮੰਤਰ ਕਿਸੇ ਪਾਸੋਂ ਗੁਰੂ ਦੀਖਿਆ ਨਹੀਂ ਲਈ। ਬੜੀ ਘੋਰ ਤਪੱਸਿਆ ਕੀਤੀ, ਇੱਕ ਥਾਂ 'ਤੇ ਖੜ੍ਹਾ ਤਪ ਕਰ ਰਿਹਾ। ਕਹਿੰਦੇ ਇਸਦੀਆਂ ਸਿਰ ਦੀਆਂ ਜੱਟਾਂ ਬਹੁਤ ਲੰਮੀਆਂ ਹੋ ਗਈਆਂ, ਜ਼ਮੀਨ ਨੂੰ ਆ ਲੱਗੀਆਂ, ਪੰਛੀਆਂ ਦੇ ਵਿੱਚ ਆਲਣੇ ਪਾ ਲਏ। ਜਿਨ੍ਹਾਂ ਪੰਛੀਆਂ ਦੇ ਇਸਦੀਆਂ ਜੱਟਾਂ ਵਿੱਚ ਆਲਣੇ ਸਨ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਕਿਸੇ ਜ਼ਰੀਏ ਇਸ ਗੱਲ ਦਾ ਪਤਾ ਲੱਗ ਗਿਆ ਕਿ ਇਹ ਰਿਸ਼ੀ ਜਿਹੜਾ ਇੱਥੇ ਤਪ ਕਰ ਰਿਹਾ ਜਿਸ ਦੀਆਂ ਜੱਟਾਂ ਵਿੱਚ ਸਾਡੇ ਆਲਣੇ ਨੇ, ਇਹ ਨਿਗੁਰਾ ਹੈ। ਨਿਗੁਰਾ ਅਸੀਂ ਰੋਜ਼ ਨਿਗੁਰੇ ਪੁਰਸ਼ ਦੀ ਸੰਗਤ ਕਰਦੇ ਹਾਂ, ਰੋਜ਼ ਸਾਡਾ ਠਿਕਾਣਾ ਸਾਡਾ ਵਾਸਾ ਇਹਦੀਆਂ ਜੱਟਾਂ ਵਿੱਚ ਹੀ ਰਹਿੰਦਾ ਹੈ। ਹੁਣ ਤੱਕ ਤਾਂ ਨਹੀਂ ਸੀ ਪਤਾ, ਇਸ ਗੱਲ ਦਾ ਸਾਨੂੰ ਕੋਈ ਦੋਸ਼ ਨਹੀਂ ਲੱਗੇਗਾ, ਪਰ ਹੁਣ ਤਾਂ ਪਤਾ ਲੱਗ ਗਿਆ ਕਿ ਇਹ ਨਿਗੁਰਾ ਹੈ। ਜੇ ਹੁਣ ਵੀ ਅਸੀਂ ਆਪਣੇ ਘੌਂਸਲੇ ਦੀਆਂ ਜੱਟਾਂ ਵਿੱਚ ਹੀ ਰੱਖੇ ਇੱਥੋਂ ਆਪਣੇ ਆਲਣੇ ਨਾ ਚੁੱਕੇ,
ਸਾਨੂੰ ਤਾਂ ਪਹਿਲਾਂ ਹੀ ਇਹ ਜੋਨੀਆਂ ਪ੍ਰਾਪਤ ਹੋਈਆਂ ਨੇ ਪਸ਼ ਪੰਛੀਆਂ ਦੀਆਂ। ਜੇ ਅਜੇ ਵੀ ਇਸ ਨਗੋਰੇ ਦੀ ਸੰਗਤ ਨਾ ਛੱਡੀ ਫਿਰ ਤਾਂ ਧਰਮ ਰਾਜ ਸ਼ਾਇਦ ਸਾਡੇ ਵਾਸਤੇ ਕੋਈ ਨਵਾਂ ਹੀ ਨਰਕ ਤਿਆਰ ਕਰੇਗਾ। ਉਹ ਸਾਰ ਸੰਗਤ ਇਹਨਾਂ ਨੇ ਇਸ ਗੱਲ ਨੂੰ ਧਿਆਨ ਵਿੱਚ ਰੱਖ ਕੇ ਕਿ ਨਿਗੋਰੇ ਪੁਰਸ਼ ਦੀ ਸੰਗਤ ਕਰਨੀ ਇੱਕ ਲਾਹਨਤ ਵਾਲੀ ਗੱਲ ਹੈ, ਆਪਣੇ ਘੌਂਸਲੇ ਚੁੱਕੇ ਕਿਸੇ ਦਰਖਤ ਦੇ ਉੱਪਰ ਰੱਖ ਲਏ। ਦਰਖਤ ਉੱਪਰ ਰਹਿਣ ਵਾਲੇ ਪੰਛੀਆਂ ਨੇ ਪੁੱਛਿਆ ਵੀ ਤੁਸੀਂ ਤਾਂ ਇਤਨੇ ਲੰਮੇ ਸਮੇਂ ਤੋਂ ਉਸ ਰਿਸ਼ੀ ਦੀਆਂ ਜੱਟਾਂ ਵਿੱਚ ਰਹਿ ਰਹੇ ਸੀ, ਕੀ ਸਬੱਬ ਕੀ ਕਾਰਨ? ਉਹ ਕਹਿਣ ਲੱਗੇ ਸਾਨੂੰ ਪਹਿਲਾਂ ਨਹੀਂ ਸੀ ਪਤਾ, ਹੁਣ ਪਤਾ ਲੱਗਿਆ ਵੀ ਉਹ ਨਿਗੁਰਾ ਹੈ। ਅਸੀਂ ਰੋਜ਼ ਨਗੋਰੇ ਪੁਰਸ਼ ਦੀ ਸੰਗਤ ਕਰਦੇ ਸਾਂ, ਜੇ ਪਤਾ ਹੁੰਦਿਆਂ ਸੁਣਦਿਆਂ ਵੀ ਉਹਦੀ ਸੰਗਤ ਕਰਦੇ ਰਹਿੰਦੇ, ਉੱਥੋਂ ਆਪਣੇ ਆਲ੍ਹਣੇ ਨਾ ਚੁੱਕਦੇ, ਇਸ ਗੱਲ ਦਾ ਸਾਨੂੰ ਵੱਡਾ ਭਾਰੀ ਦੋਸ਼ ਲੱਗਣਾ ਸੀ। ਇਸ ਕਰਕੇ ਅਸੀਂ ਉੱਥੋਂ ਆਪਣੇ ਆਲ੍ਹਣੇ ਚੁੱਕ ਲੈ ਆਏ ਹਾਂ। ਉਹ ਸਾਰ ਸੰਗਤ ਹੁਣ ਵੇਦ ਵਿਆਸ ਨੇ ਗੱਲ ਸੁਣੀ, ਇਹਨੇ ਵੀ ਆਪਣਾ ਅਪਮਾਨ ਸਮਝਿਆ ਵੀ ਮੈਨੂੰ ਤਾਂ ਪੰਛੀ ਵੀ ਪਿਟਕਾਰਾਂ ਪਾ ਰਹੇ ਨੇ। ਆਪਣੇ ਪਿਤਾ ਸੁਖਦੇਵ ਮੁਨੀ ਇਹ ਗੱਲ ਸੁਣ ਕੇ ਆਪਣੇ ਪਿਤਾ ਵੇਦ ਵਿਆਸ ਜੀ ਦੇ ਪਾਸ ਆਇਆ, ਪਿਤਾ ਜੀ ਮੈਨੂੰ ਤਾਂ ਇਸ ਤਰ੍ਹਾਂ ਪੰਛੀ ਫਿਟਕਾਰਾਂ ਪਾ ਰਹੇ ਨੇ ਵੀ ਇਹ ਨਿਗੁਰਾ ਹੈ, ਇਹਦੀ ਸੰਗਤ ਕਰਨੀ ਇਹ ਤਾਂ ਲਾਹਨਤ ਵਾਲੀ ਗੱਲ ਹੈ। ਤੁਹਾਡਾ ਪੁੱਤਰ ਹੋ ਕੇ ਅਜੇ ਵੀ ਗੁਰੂ ਧਾਰਨ ਕਰਨ ਦੀ ਜ਼ਰੂਰਤ ਹੈ? ਨਾ, ਮੈਂ ਦੁਨੀਆਂ ਦੀ ਮੋਹ ਮਾਇਆ ਵਿੱਚ ਖੱਚਤ ਹੋਇਆ, ਜੰਮਦਿਆਂ ਸਾਰ ਮੈਂ ਉਦਾਸੀ ਨਿਵਿਰਤੀ ਧਾਰਨ ਕਰ ਲਈ, ਜਾ ਕੇ ਜੰਗਲ ਵਿੱਚ ਤਪ ਸ਼ੁਰੂ ਕਰ ਦਿੱਤਾ, ਇਤਨੀ ਘੋਰ ਤਪੱਸਿਆ ਕੀਤੀ, ਅਜੇ ਵੀ ਗੁਰੂ ਧਾਰਨ ਕਰਨ ਦੀ ਜ਼ਰੂਰਤ ਹੈ? ਵੇਦ ਵਿਆਸ ਜੀ ਕਹਿਣਗੇ ਪੁੱਤਰ ਸੁਖਦੇਵ, ਇਹ ਮਾਤ ਲੋਕ ਦੀ ਮਰਿਆਦਾ ਹੀ ਹੈ, ਬਗੈਰ ਗੁਰੂ ਧਾਰਨ ਕੀਤਿਆਂ ਕਲਿਆਣ ਹੁੰਦੀ ਹੀ ਨਹੀਂ। ਸਾਰ ਸੰਗਤ ਇਹ ਪ੍ਰਸੰਗ ਇਹ ਪ੍ਰਕਰਨ ਵੀ ਬਹੁਤ ਲੰਮਾ ਹੈ ਕਿ ਫਿਰ ਸੁਖਦੇਵ ਮੁਨੀ ਨੇ ਮਿਥਿਲਾਪੁਰੀ ਦੇ ਰਾਜਾ ਜਨਕ ਜੀ ਦੇ ਪਾਸੋਂ ਜਾ ਕੇ ਉਪਦੇਸ਼ ਲਿਆ। ਰਾਜਾ ਜਨਕ ਜੀ ਦੇ ਪਾਸੋਂ ਗੁਰਦੀਖਿਆ ਪ੍ਰਾਪਤ ਕੀਤੀ। ਤਾਂ ਤਾਂ ਗੁਰਬਾਣੀ ਦੇ ਵਿੱਚ ਐਸੀਆਂ ਉਦਾਹਰਣਾਂ ਨੇ ਜਿਹੜੀਆਂ ਪੌਰਾਣਿਕ ਇਤਿਹਾਸ ਵਿੱਚ ਮਿਲਦੀਆਂ ਨੇ, ਔਰ ਬਹੁਤ ਸਾਰੀਆਂ ਉਦਾਹਰਣਾਂ ਸਤਿਗੁਰੂ ਜੀ ਨੇ ਭਗਤਾਂ ਦੇ ਜੀਵਨ ਵਿੱਚੋਂ ਵੀ ਦਿੱਤੀਆਂ ਹਨ। ਉਨਾਮਾ ਛਿੰਬਾ, ਕਬੀਰ ਜੁਲਾਹਾ, ਪੂਰੇ ਗੁਰ 'ਤੇ ਗੱਤ ਪਾਈ, ਗੱਤ ਨਾਮ ਮੁਕਤੀ ਦਾ ਹੈ। ਭਾਵੇਂ ਭਗਤ ਨਾਮਦੇਵ ਜੀ ਸਨ, ਭਾਵੇਂ ਕਬੀਰ ਜੀ ਜਾਂ ਫਰੀਦ ਜੀ ਜੈਸੇ ਮਹਾਂਪੁਰਖ, ਉਹਨਾਂ ਨੇ ਵੀ ਕਿਸੇ ਪਾਸੋਂ ਗੁਰਮੰਤਰ ਗੁਰਦੀਖਿਆ ਪ੍ਰਾਪਤ ਕੀਤੀ। ਭਗਤ ਕਬੀਰ ਜੀ ਸੰਸਕਾਰ 'ਤੇ ਉਹਨਾਂ ਦੇ ਬਹੁਤ ਪ੍ਰਬਲ ਸਨ, ਉਹਨਾਂ ਨੇ ਪਰਮੇਸ਼ਰ ਦੇ ਨਾਮ ਦਾ ਸਿਮਰਨ ਸ਼ੁਰੂ ਕਰ ਦਿੱਤਾ। ਸਾਰ ਸੰਗਤ ਨਿਗੁਰਾ ਰਹਿ ਕੇ ਜੇ ਕੋਈ ਪਰਮਾਤਮਾ ਦਾ ਨਾਮ ਜਪਦਾ, ਐਸਾ ਤਾਂ ਹੈ ਨਹੀਂ ਕਿ ਉਹ ਵਿਅਰਥ ਚਲਿਆ ਜਾਏਗਾ। ਜੇ ਭਾਵਨਾ ਸ਼ੁੱਧ ਹੈ, ਭਾਵਨਾ ਸ਼ੁਭ ਹੈ, ਔਰ ਹਿਰਦਾ ਸ਼ੁੱਧ ਪਵਿੱਤਰ ਹੈ ਨਿਗੁਰਾ ਪਰਮਾਤਮਾ ਦਾ ਨਾਮ ਜਪ ਰਿਹਾ ਜਾਂ ਬਾਣੀ ਪੜ੍ਹ ਰਿਹਾ, ਠੀਕ ਹੈ, ਬਾਣੀ ਪੜ੍ਹੀ ਜਾਂ ਪਰਮਾਤਮਾ ਦਾ ਨਾਮ ਜਪਿਆ, ਇਹ ਵਿਅਰਥ ਨਹੀਂ ਜਾਂਦਾ। ਤੁਲਸੀ ਰਘਵਰ ਨਾਮ ਕਹੋ, ਰੀਝ ਜਪੈ ਜਾਂ ਖੀਜ। ਕਈ ਵਾਰ ਬਹੁਤ ਸਾਰੇ ਸੱਜਣੇ ਪ੍ਰਸ਼ਨ ਕਰਦੇ ਨੇ ਵੀ ਜੇ ਅੰਮ੍ਰਿਤ ਨਹੀਂ ਛਕਿਆ ਫਿਰ ਬਾਣੀ ਪੜ੍ਹਨ ਦਾ ਜਾਂ ਨਾਮ ਜਪਣ ਦਾ ਕੋਈ ਲਾਭ ਨਹੀਂ। ਉਹ ਸਾਰ ਸੰਗਤ ਇਹ ਕਿਵੇਂ ਹੋ ਸਕਦਾ ਵੀ ਲਾਭ ਨਾ ਮਿਲੇ? ਲਾਭ ਤਾਂ ਮਿਲਦਾ ਜ਼ਰੂਰ, ਪਰ ਜਿਸ ਤਰ੍ਹਾਂ ਗੁਰੂ ਵਾਲੇ ਬਣ ਕੇ ਪਰਮਾਤਮਾ ਦਾ ਨਾਮ ਜਪਿਆ ਫਲੀ ਭੂਤ ਹੁੰਦਾ ਹੈ, ਉਸ ਤਰ੍ਹਾਂ ਦਾ ਲਾਭ ਨਹੀਂ। ਗਤ ਨਾਮ ਜਿਹੜੀ ਮੁਕਤੀ ਹੈ ਉਹ ਗੁਰੂ ਵਾਲੇ ਬਣ ਕੇ ਹੀ ਬਾਣੀ ਪੜ੍ਹਿਆ ਜਾਂ ਪਰਮਾਤਮਾ ਦਾ ਨਾਮ ਜਪਿਆ ਇਹ ਪ੍ਰਾਪਤ ਹੋਵੇਗੀ। ਹਾਂ ਠੀਕ ਹੈ, ਸੰਸਕਾਰ ਬਣ ਜਾਂਦੇ ਨੇ। ਹੁਣ ਤੁਲਸੀ ਰਘਵਰ ਨਾਮ ਕੋ ਰੀਝ ਜਪੈ ਜਾਂ ਖੀਜ, ਪਰਮਾਤਮਾ ਦਾ ਨਾਮ ਭਾਵੇਂ ਕੋਈ ਨਗੁਰਾ ਰਹਿ ਕੇ ਜਪ ਲਵੇ, ਭਾਵੇਂ ਗੁਰੂ ਧਾਰਨ ਕਰਕੇ ਜਪ ਲਵੇ, ਭਾਵੇਂ ਇਕਾਗਰ ਮਨ ਹੋ ਕੇ ਜਪ ਲਵੇ, ਜੇ ਮਨ ਨਹੀਂ ਜੁੜਿਆ ਭਾਵੇਂ ਤਾਂ ਵੀ ਜਪਦਾ ਰਹੇ, ਵੀ ਪਰਮਾਤਮਾ ਦਾ ਨਾਮ ਬੀਜ ਰੂਪ ਹੈ। ਜਦੋਂ ਬੀਜ ਇੱਕ ਵਾਰ ਜ਼ਮੀਨ ਵਿੱਚ ਪੈ ਗਿਆ ਫਿਰ ਸਮਾਂ ਆਵੇਗਾ
ਜਦੋਂ ਉਸਦੇ ਗੁਣ ਦੀ ਰੁੱਤ ਹੋਵੇਗੀ ਉਸਨੂੰ ਪਾਣੀ ਵਗੈਰਾ ਮਿਲ ਜਾਏਗਾ, ਉਸਦੇ ਪੁੰਗਰਨ ਵਾਸਤੇ ਅਨੁਕੂਲ ਵਾਤਾਵਰਣ ਹੋਵੇਗਾ, ਫਿਰ ਉਸਨੇ ਪੁੰਗਰਨਾ ਹੈ। ਬੀਜ ਭਾਵੇਂ ਉਲਟਾ ਪੈ ਗਿਆ, ਭਾਵੇਂ ਸਿੱਧਾ ਪੈ ਗਿਆ, ਟੇਢਾ ਪੈ ਗਿਆ, ਵੱਖ ਪਰਨੇ, ਕੰਡ ਪਰਨੇ, ਜਿਵੇਂ ਵੀ ਪੈ ਗਿਆ, ਵਕਤ ਆਏ ਤਾਂ ਜ਼ਰੂਰ ਫਲੀਭੂਤ ਹੋਵੇਗਾ। ਬਿਲਕੁਲ ਇਸੇ ਤਰ੍ਹਾਂ ਜਿਹੜੇ ਪਰਮਾਤਮਾ ਦਾ ਨਾਮ ਜਪਣ ਵਾਲੇ ਨੇ, ਨਿਗੁਰੇ ਰਹਿ ਕੇ ਜਪਦੇ ਨੇ, ਫਿਰ ਕੋਈ ਸਬੱਬ, ਕੋਈ ਕਾਰਨ ਐਸਾ ਬਣ ਜਾਏਗਾ ਕਿ ਗੁਰੂ ਦਾ ਮਿਲਾਪ ਹੋਵੇਗਾ। ਆਪਾਂ ਤੀਸਰੇ ਪਾਤਸ਼ਾਹ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਦਾ ਇਤਿਹਾਸ ਪੜ੍ਹਦੇ ਹਾਂ। ਨਿਗੁਰੇ ਨੇ, ਨਿੰਦਨੀਆਂ ਕਰਮਾਂ ਤੋਂ ਵੀ ਦੂਰ ਨੇ, ਸ਼ੁਭ ਕਰਮਾਂ ਵਿੱਚ ਪ੍ਰਵਿਰਤੀ ਵੀ ਹੈ, ਤੀਰਥਾਂ ਦੇ ਇਸ਼ਨਾਨ ਨੂੰ ਵੱਡਾ ਪੁੰਨ ਜਾਣ ਕੇ ਤੀਰਥ ਯਾਤਰਾ ਵੀ ਕਰਦੇ ਹਨ। ਔਰ ਖੋੜਸ ਮੰਤਰ 16 ਅੱਖਰਾਂ ਜਾਪ, ਜਿਸ ਨੂੰ ਜਪ ਕੇ ਧਰੂ ਨੇ ਅਟਲ ਪਦਵੀ ਪ੍ਰਾਪਤ ਕੀਤੀ, ਉਸ ਖੋੜਸ ਮੰਤਰ ਦਾ ਜਾਪ ਵੀ ਕਰਦੇ ਨੇ, ਰੋਜ਼ ਪੱਕੀ ਮਾਲਾ ਫੇਰਦੇ ਹਨ, ਜਪਦੇ ਨੇ ਜ਼ਰੂਰ ਪਰਮਾਤਮਾ ਦਾ ਨਾਮ, ਪਰ ਅਜੇ ਗੁਰੂ ਧਾਰਨ ਨਹੀਂ ਕੀਤਾ। ਇਤਨਾ ਪੱਕਾ ਨਿਤਨੇਮ ਹੈ ਰੋਜ਼ ਦਾ, ਦੱਸੋ ਉਹ ਨਾਮ ਜਪਿਆ ਕਿਤੇ ਵਿਅਰਥ ਚਲਿਆ ਗਿਆ? ਸਾਧ ਸੰਗਤ ਸਬੱਬ ਬਣ ਗਿਆ। ਬੀਬੀ ਅਮਰੋ ਜੀ ਦੇ ਪਾਸੋਂ ਗੁਰੂ ਕੀ ਪਵਿੱਤਰ ਬਾਣੀ ਸਰਵਣ ਕਰਨ ਦਾ ਅਵਸਰ ਮਿਲਿਆ। ਬਹੁਤ ਵਾਰ ਆਪਨੇ ਇਹ ਪ੍ਰਸੰਗ ਸੁਣਿਆ ਹੋਵੇਗਾ, ਆਪਾਂ ਵਿਸਥਾਰ ਨਹੀਂ ਕਰਨਾ। ਰੋਜ਼ਾਨਾ ਬੀਬੀ ਅਮਰੋ ਜੀ, ਜੋ ਬਾਬਾ ਅਮਰਦਾਸ ਜੀ ਦੇ ਭਤੀਜੇ ਨੂੰ ਵਿਆਹੇ ਹੋਏ ਸਨ, ਇਸ਼ਨਾਨ ਆਦਿ ਕਰਕੇ ਆਪਣੇ ਘਰ ਦੇ ਵਿਹਾਰਕਾਰ ਵੀ ਕਰਦੇ ਰਹਿੰਦੇ ਹਨ। ਪਹਿਲਾਂ ਬੈਠ ਕੇ ਸਿਮਨ ਵਿੱਚ ਜੁੜਦੇ ਹਨ, ਫਿਰ ਆਪਣੇ ਵਿਹਾਰਾਂ ਕਾਰਾਂ ਵਿੱਚ ਪ੍ਰਵਿਰਤ ਹੁੰਦੇ ਨੇ, ਔਰ ਨਾਲ ਨਾਲ ਜ਼ਬਾਨ ਨਾਲ ਬੋਲ ਕੇ ਬਾਣੀ ਦਾ ਜਾਪ ਸ਼ੁਰੂ ਕਰ ਦਿੰਦੇ ਹਨ। ਹਾਥ ਪਾਂਵ ਕਰ ਕਾਮ ਸਭ ਚੀਤ ਨਿਰੰਜਨ ਨਾਲ, ਹਥਕਾਰ ਵੱਲ ਔਰ ਚਿੱਤ ਕਰਤਾਰ ਵੱਲ। ਆਪਨੇ ਦੁੱਧ ਵਿੱਚ ਮਧਾਣੀ ਪਾ ਦਿੱਤੀ, ਬੀਬੀ ਅਮਰੋ ਜੀ ਨੇ ਨਾਲ ਗੁਰੂ ਕੀ ਪਵਿੱਤਰ ਬਾਣੀ ਦਾ ਪਾਠ ਸ਼ੁਰੂ ਕਰ ਦਿੱਤਾ। ਬਾਣੀ ਅੰਮ੍ਰਿਤ ਰੂਪ ਹੈ, ਮੁਰਦਾ ਰੂਹਾਂ ਨੂੰ ਵੀ ਜ਼ਿੰਦਗੀ ਬਖਸ਼ ਦਿੰਦੀ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ, ਜਲਨ ਬੁੱਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਦੇਖੋ ਪਰਮਾਤਮਾ ਦਾ ਨਾਮ ਜਪਣ ਦਾ ਫਲ ਇਹ ਪ੍ਰਾਪਤ ਹੋਇਆ, ਉਹ ਸਬੱਬ ਬਣ ਗਿਆ, ਘਰ ਵਿੱਚੋਂ ਹੀ ਗੰਗਾ ਮਿਲ ਗਈ। ਬੀਬੀ ਅਮਰੋ ਜੀ ਦੇ ਪਾਸੋਂ ਗੁਰੂ ਕੀ ਪਵਿੱਤਰ ਬਾਣੀ, ਗੁਰੂ ਕਾ ਪਵਿੱਤਰ ਉਪਦੇਸ਼ ਸੁਣਿਆ, ਜਿਸ ਨੂੰ ਸੁਣਨ ਮਾਤਰ ਦਾ ਹੀ ਇਤਨਾ ਵੱਡਾ ਮਹਾਤਮ ਖੇਮ, ਸ਼ਾਂਤ ਰਿੱਧ ਨਵ ਨਿਧ, ਬੁੱਧ ਗਿਆਨ ਸਰਬਤਹਿ ਸਿੱਧ, ਵਿੱਦਿਆ ਤਪ ਯੋਗ ਪ੍ਰਭ ਧਿਆਨ, ਗਿਆਨ ਸ੍ਰੇਸ਼ਟ ਉੱਤਮ ਇਸ਼ਨਾਨ, ਚਾਰ ਪਦਾਰਥ ਕਮਲ ਪ੍ਰਗਾਸ, ਸਭ ਕੈ ਮਧ ਸਗਲ ਤੇ ਉਦਾਸ, ਸੁੰਦਰ ਚਤੁਰ ਤੱਤ ਕਾ ਬੇਤਾ, ਸਮਦਰਸੀ ਏਕ ਦ੍ਰਿਸ਼ਟੇਤਾ, ਇਹ ਫਲ ਤਿਸ ਜਨ ਕੈ ਮੁਖ ਭਨੇ। ਇਹ ਸਾਰੇ ਜਿਹੜੇ ਫਲ ਨੇ, ਸਾਰੀਆਂ ਹੀ ਬਰਕਤਾਂ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਫੁਰਮਾਨ ਕਰਨਗੇ, ਅਸੀਂ ਆਪਣੀ ਰਸਨਾ ਦੇ ਨਾਲ ਬਿਆਨ ਕੀਤੇ ਨੇ, ਇਹ ਉਹਨਾਂ ਨੂੰ ਪ੍ਰਾਪਤ ਹੋਣਗੇ। ਇਹ ਫਲ ਤਿਸ ਜਨ ਕੈ ਮੁਖ ਭਨੇ, ਕਿਹਨਾਂ ਨੂੰ? ਗੁਰੂ ਨਾਨਕ ਨਾਮ ਬਚਨ ਮਨ ਸੁਣੇ, ਜਿਹੜੇ ਗੁਰੂ ਕਾ ਪਵਿੱਤਰ ਉਪਦੇਸ਼, ਗੁਰੂ ਕੇ ਬਚਨ, ਗੁਰੂ ਕੀ ਪਵਿੱਤਰ ਬਾਣੀ ਸਿਰਫ ਸੁਣਦੇ ਹੀ ਨੇ। ਸੁਣਨ ਦਾ ਹੀ ਕਿਤਨਾ ਵੱਡਾ ਮਹਾਤਮ, ਸੁਣ ਵਡਭਾਗੀ ਆ। ਹਰ ਅੰਮ੍ਰਿਤ ਬਾਣੀ ਰਾਮ ਜਿਨ ਕਹੋ, ਕਰਮ ਲਿਖੀ ਤੇ ਸਿਰਦੈ ਸਮਾਣੀ ਰਾਮ। ਸੁਣ ਲੈ ਵਡਭਾਗੀਆ ਸਤਿਗੁਰ ਦੀ ਅੰਮ੍ਰਿਤ ਬਾਣੀ, ਸੁਣ ਲੈ ਵਡਭਾਗੀਆ ਸਤਿਗੁਰ ਦੀ ਅੰਮ੍ਰਿਤ ਬਾਣੀ, ਸੁਣ ਲੈ ਵਡਭਾਗੀਆ ਸਤਿਗੁਰ ਦੀ ਅੰਮ੍ਰਿਤ ਬਾਣੀ,
ਸੁਣ ਲੈ ਵਡਭਾਗੀਆਂ ਸਤਿਗੁਰ ਦੀ ਅੰਮ੍ਰਿਤ ਬਾਣੀ ਸਤਿਗੁਰਲੀ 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 ਅੰਮ੍ਰਿਤ ਬਾਣੀ ਅੰਮ੍ਰਿਤ ਬਾਣੀ ਲੈ ਹੁਣ ਪਾਗੀਆਂ ਸਤਿਗੁਰ ਦੀ ਅੰਮ੍ਰਿਤ ਬਾਣੀ ਸਾਰ ਸੰਗ ਤੋਂ ਸਬੱਬ ਬਣ ਗਿਆ ਗੁਰੂ ਕੀ ਪਵਿੱਤਰ ਬਾਣੀ ਆਪ ਨੇ ਬੀਬੀ ਅਮਰੋ ਜੀ ਦੇ ਪਾਸੋਂ ਸੁਣੀ ਪਤ ਗੁਰਬਾਣੀ ਸੁਣਨ ਮਾਤਰ ਦੇ ਨਾਲ ਹੀ ਗੁਰੂ ਕੇ ਬਚਨ ਮਾਨੋ ਤੀਰ ਦੀ ਤਰ੍ਹਾਂ ਵੱਜੇ ਹਿਰਦੇ 'ਤੇ ਅੰਤਰ ਪਿਆਸ ਉੱਠੀ ਪ੍ਰਭ ਕੇਰੀ ਸੁਣ ਗੁਰੂ ਬਚਨ ਮਨ ਤੀਰ ਲਗਈ ਆ ਗੁਰੂ ਕੇ ਬਚਨ ਗੁਰੂ ਕੀ ਪਵਿੱਤਰ ਬਾਣੀ ਸੁਣ ਕੇ ਮਾਨੋ ਤੀਰ ਵੱਜਿਆ ਹਿਰਦੇ 'ਤੇ ਕਬੀਰ ਸਤਿਗੁਰੂ ਸੂਰਮੇ ਬਾਹਿਆ ਬਾਣ ਜੋ ਏਕ ਲਾਗਤ ਹੀ ਪੋਏ ਗਿਰ ਪਿਰਾ ਪਰਿਆ ਪਰਿਆ ਕਰੇ ਜੇ ਫੇਰ ਗੁਰਾਂ ਨੇ ਮੇਰੇ ਦੀ ਬਾਣ ਮਾਰਿਆ ਗੁਰਾਂ ਨੇ ਮੇਰੇ ਦੀ ਬਾਣ ਮਾਰਿਆ ਦੇ ਵਿੱਚ ਸੇਕ ਸੰਗ ਤੇ ਬਾਣ ਮਾਰਿਆ ਗੁਰਾਨੇ ਮੇਰੇ ਜੀ ਬਾਣ ਮਾਰਿਆ ਸੇਕ ਸੰਗ ਤੇ
मेरे प्यारा तुरने बीत ठेक संग बाण मारिया पुराने मेरे दी बाण मारिया ਬਾਣੀ ਗੁਰੂ ਕਾ ਉਪਦੇਸ਼ ਸੁਣਨ ਮਾਤਰ ਦੇ ਨਾਲ ਹੀ ਅੰਤਰ ਪਿਆਸ ਉੱਠੀ ਪ੍ਰਭ ਕੇਰੇ ਸੁਣ ਗੁਰੂ ਬਚਨ ਮਨ ਤੀਰ ਲਗਈਆ ਮਨ ਕੀ ਬਿਰਥਾ ਮਨ ਹੀ ਜਾਣੈ ਅਵਰ ਕੇ ਜਾਣੈ ਕੋ ਪੀਰ ਪਰਾਈਆ ਹੁਣ ਆਪਣੇ ਮਨ ਦੀ ਵੇਦਨਾ ਤੇ ਆਪ ਹੀ ਜਾਣਦੇ ਨੇ ਤਰਲਾ ਕੀਤਾ ਬੀਬੀਆਂ ਵਰੋ ਜੀ ਅੱਗੇ ਵੀ ਜਿਨ੍ਹਾਂ ਦੀ ਇਹ ਪਵਿੱਤਰ ਬਾਣੀ ਹੈ ਇੱਕ ਵਾਰ ਮੈਨੂੰ ਉਹਨਾਂ ਦੀ ਸ਼ਰਨ ਵਿੱਚ ਪਹੁੰਚਾ ਦੇ ਉਹ ਖੈਰ ਫਿਰ ਉਹ ਸਬੱਬ ਬਣਿਆ ਆਪ ਕਡੂਰ ਸਾਹਿਬ ਪਹੁੰਚੇ ਸਾਹਿਬ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਸ਼ਰਨ ਵਿੱਚ ਉਹਨਾਂ ਦੇ ਪਾਸੋਂ ਗੁਰਮੰਤਰ ਗੁਰਦੀਖਿਆ ਲੈ ਕੇ ਜਿਹੜੀ ਉਹ ਘਾਟ ਸੀ ਹੁਣ ਤੱਕ ਸ੍ਰੇਸ਼ਟ ਕਰਮਾਂ ਵਿੱਚ ਪਰਿਵਰਤ ਜ਼ਰੂਰ ਸਨ ਨਿੰਦਨੀਆਂ ਕਰਮਾਂ ਤੋਂ ਵੀ ਬਚੇ ਸਨ ਦਾਨ ਪੁੰਨ ਵੀ ਕਰਦੇ ਸਨ ਤੀਰਥਾਂ ਦਾ ਇਸ਼ਨਾਨ ਤੀਰਥ ਯਾਤਰਾ ਵੀ ਕਰਦੇ ਔਰ ਨਾਮ ਵੀ ਜਪਦੇ ਪਰਮਾਤਮਾ ਦਾ ਖੋੜਸ ਮੰਤਰ ਦੀ ਪੱਕੀ ਮਾਲਾ ਵੀ ਫੇਰਦੇ ਕਿਉਂਕਿ ਜਿਹੋ ਜਿਹੇ ਸੰਸਕਾਰ ਉਹਨਾਂ ਨੂੰ ਮਿਲੇ ਸਨ ਉਹਦੇ ਮੁਤਾਬਕ ਹੀ ਨਾਮ ਅਤੇ ਪਰਮਾਤਮਾ ਦੇ ਅਨੰਤ ਨੇ ਆਪਣੇ ਆਪਣੇ ਸੋਏ ਧਰਮ ਅਨੁਸਾਰ ਜਿਹੜਾ ਵੀ ਕੋਈ ਜਪਦਾ ਹੈ ਸਿਰ ਨਾਨਕ ਲੋਕਾ ਪਾਵ ਹੈ ਬਲਿਹਾਰੀ ਜਾਓ ਜੇ ਤੇ ਤੇਰੇ ਨਾਮ ਹੈ ਪਰ ਹੁਣ ਗੁਰੂ ਦੇ ਪਾਸੋਂ ਪ੍ਰਾਪਤ ਹੋ ਗਿਆ ਗੁਰੂ ਦੇ ਪਾਸੋਂ ਗੁਰਮੰਤਰ ਮਿਲਿਆ ਉਸਦੀ ਕਮਾਈ ਸ਼ੁਰੂ ਕਰ ਦਿੱਤੀ ਔਰ ਨਾਲ ਕੀਤੀ ਗੁਰੂ ਘਰ ਦੀ ਬੜੀ ਅਣਥਕ ਸੇਵਾ 12 ਸਾਲ ਇਹ ਸਿਲਸਿਲਾ ਬੰਦਗੀ ਔਰ ਸੇਵਾ ਦਾ ਮੁਤਬਾਦਲ ਜਾਰੀ ਰਿਹਾ ਔਰ ਫਿਰ ਆਪ ਸਾਹਿਬ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਬਖਸ਼ਿਸ਼ ਦੇ ਪਾਤਰ ਬਣ ਕੇ ਨਾਨਕ ਗੁਰ ਤੇ ਗੁਰ ਹੂਆ ਵੇਖੋ ਤਿਸ ਕੀ ਰਜਾਈ ਤੀਸਰੇ ਗੁਰੂ ਨਾਨਕ ਹੋ ਨਿਬੜੇ ਦੇਖੋ ਪਹਿਲਾਂ ਜਪਦੇ ਸਨ ਨਿਗੁਰੇ ਰਹਿ ਕੇ ਉਹ ਫਲ ਤਾਂ ਉਸਨੇ ਵੀ ਦਿੱਤਾ ਉਸਦਾ ਫਲ ਕੀ ਪ੍ਰਾਪਤ ਹੋਇਆ ਗੁਰੂ ਦਾ ਮਿਲਾਪ ਗੁਰੂ ਦਾ ਮਿਲਾਪ ਹੋ ਗਿਆ ਗੁਰੂ ਨੇ ਗੁਰਮੰਤਰ ਦੀ ਬਖਸ਼ਿਸ਼ ਕੀਤੀ ਅਤੇ ਉਹਦੀ ਕਮਾਈ ਕਰਕੇ ਫਿਰ ਕਿਤਨਾ ਵੱਡਾ ਮੁਰਾਤਬਾ ਹਾਸਲ ਹੋ ਗਿਆ ਆਓ ਸਾਰ ਸੰਗਤ ਕਬੀਰ ਜੀ ਵੀ ਜਪਦੇ ਨੇ ਜੋ ਗੁਰਬਾਣੀ ਦੇ ਵਿੱਚ ਭਗਤਾਂ ਦੇ ਜੀਵਨ ਵਿੱਚ ਉਦਾਹਰਣਾਂ ਨੇ ਨਾ ਭਗਤ ਨਾਮਦੇਵ ਜੀ ਭਗਤ ਕਬੀਰ ਜੀ ਜਾਂ ਭਗਤ ਫਰੀਦ ਜੀ ਜੈਸੇ ਮਹਾਂਪੁਰਖਾਂ ਦੀ ਅਤੇ ਭਾਈ ਗੁਰਦਾਸ ਜੀ ਜ਼ਿਕਰ ਕਰਦੇ ਨੇ ਕਬੀਰ ਜੀ ਦੀ ਘਾਲਣਾ ਦਾ ਉਹਨਾਂ ਦੀ ਕਮਾਈ ਦਾ ਜਪਦੇ ਨੇ ਪਰ ਨਿਗੁਰੇ ਰਹਿ ਕੇ ਕਹਿੰਦੇ ਆਕਾਸ਼ ਬਾਣੀ ਹੋਈ ਹੈ ਕਬੀਰ ਵੀ ਤੂੰ ਨਾਮ ਜਪਦਾ ਜ਼ਰੂਰ ਪਰ ਅਜੇ ਕਿਸੇ ਪਾਸੋਂ ਗੁਰਮੰਤਰ ਗੁਰਦੀਖਿਆ ਪ੍ਰਾਪਤ ਨਹੀਂ ਕੀਤੀ ਪਹਿਲਾਂ ਕਿਸੇ ਪਾਸੋਂ ਗੁਰਮੰਤਰ ਪ੍ਰਾਪਤ ਕਰ ਕਬੀਰ ਜੀ ਨੇ ਉਹ ਆਵਾਜ਼ ਪਹਿਚਾਣ ਲਈ ਮਹਾਰਾਜ ਮੈਨੂੰ ਤਾਂ ਪਤਾ ਹੀ ਨਹੀਂ ਕਿਸ ਨੂੰ ਗੁਰੂ ਧਾਰਨ ਕਰਾਂ ਕਿਹਦੇ ਪਾਸੋਂ ਗੁਰਮੰਤਰ ਪ੍ਰਾਪਤ ਕਰਾਂ ਕਬੀਰ ਜਿਸ ਕਾਂਸ਼ੀ ਸ਼ਹਿਰ ਵਿੱਚ ਤੂੰ ਰਹਿੰਦਾ ਹੈ ਇਸੇ ਕਾਂਸ਼ੀ ਵਿੱਚ ਰਹਿੰਦੇ ਨੇ ਭਗਤ ਰਾਮਾਨੰਦ ਜੀ ਜਾ ਕੇ ਉਹਨਾਂ ਪਾਸੋਂ ਗੁਰਮੰਤਰ ਗੁਰਦੀਖਿਆ ਲੈ ਹੈ ਮਹਾਰਾਜ ਰਾਮਾਨੰਦ ਜੀ ਉਹ ਤਾਂ ਬ੍ਰਹਮਚਾਰੀ ਨੇ ਉਹ ਮੇਰੇ ਵਰਗਿਆਂ ਨੂੰ ਅਤੇ ਉਹਨਾਂ ਦੇ ਚੇਲੇ ਉਹਨਾਂ ਦੇ ਸੇਵਕ ਨੇੜੇ ਹੀ ਨਹੀਂ ਲੱਗਣ ਦਿੰਦੇ ਉੱਥੇ ਮੇਰੀ ਕੀ ਵੱਟੀਂਦੀ ਹੈ ਦੁਬਾਰਾ ਫਿਰ ਆਵਾਜ਼ ਆਈ ਐ ਕਬੀਰ
रामानंद जी रोज़ अमृत वेले गंगा विच इशनान करन वास्ते जांदे ने। उदों उहनां नाल बहुते सिख सेवक नहीं होया करदे, तू जाके उहनां दे राह विच लम्मा पै जा। जदों तू अपनी मौज दे विच चलदे तुरदे हुए आउणगे, तेरे शरीर दे विच उहनां दे पैर दा ठेडा वजेगा, और उस तों बाद जिहड़ा वी तैनूं उपदेश देण उसनूं ग्रहण कर लई। सार संगत कबीर जी ने इस तरह किया, जाके रामानंद जी जिहड़े रास्ते रोज़ जाते सन गंगा विच इशनान करन वास्ते, उदों चौड़े रास्ते तो होंदे नहीं सन, पगडंडियां होंदियां, राह जाके लम्मे पै गए। रामानंद जी जा रहे ने अपनी मौज दे विच, रोज़ उस ही रास्ते जाते सन, कदी नेत्र बंद कर लैंदे ने, कदी खोल लैंदे ने। अचानक ही एक तो वैसे रात का हनेरा है, दूसरे अपनी मौज दे विच जा रहे ने, अचानक ठेडा वजा कि मनुखी शरीर दे विच, नेत्र खोले, दृष्टि पई भगत रामानंद जी दी कबीर दे उपर। बस दृष्टि दे विच ही ऐसी बरकत होया करदी है सतपुरशां दी। लोहे होयो लाल नदर सतगुरु जर धारै, पाहण माणक करै ज्ञान गुरु कहियो विचारै। कृपा कटाख अवलोकन कीनो दास का दुख विदारियो। हाँ, जो दृष्टि पई भगत रामानंद जी दी, सार संगत कबीर कबीर जी ने कोई दुर्वचन नहीं बोलिया रामानंद जी ने, ये कोई सौन वाली थान कितने राह च लम्मा पिया, कोई गाल नहीं कढ़ी। जो कुछ अंदर भरिया पिया सी, जो कुछ जप रहे सन, उन्हें जेडे बर्तन दे विच दुध पाया होवे उहदे विचों बाहर की कढ़िया जाएगा, जो कुछ पाया वह निकलेगा ना। जो पाव है भांडे विच वस्त सा निकले, क्या कोई करे विचारा। सार संगत जो कुछ रामानंद जी जप रहे सन, जिहदे नाल हिरदा रूपी बर्तन लबा लब भरिया पिया सी, वह कुछ जबान तो बाहर आ गया भी सज्जना ये सौण का वक्त नहीं, अमृत वेला हो गया, उठ इशनान कर। और इशनान करके परमेश्वर दे राम राम नाम का सिमरन कर। बस ए नसीहत ए उपदेश दे दिता भगत रामानंद जी ने, होए विरक्त बनारसी रहिंदा रामानंद गुसाई, अमृत वेले उठ के जांदा गंगा नहावण ताई, अगों हीर दे जाए कै लम्मा पिया कबीर तिठाई, पैरी टुंब उठा लिया, उठाया कबीर जी नूं रामानंद जी ने, की हुक्म कीता, पैरी टुंब उठा लिया, बोलो राम सिख समझाई, यह सिख्या दृढ़ करवा दीती। बस सार संगत संभाल लिया कबीर जी ने राम नाम, ऐसा संभालिया ऐसा संभालिया, उसनों संभाल दे उदा रूप ही हो गए। अब तो जाए चढ़ै सिंघासन, मिले है सारंग पानी, राम कबीरा एक भये हैं कोय न सकै पछानी। ताते सार संगत भावें आपां पुराने ऋषियां मुनियां दे जीवन पढ़ लईए, भावें भगतां दे जीवन पढ़ लईए, भावें अपने गुरु साहिबान दे इतिहास पढ़ लईए, बस नतीजा एक ही निकलता है कि बगैर गुरु धारण कीते अज तक किसी की कल्याण नहीं हुई। जे को गुरु ते वेमुख होवै विण सतगुर मुगत ना पावै, पावै मुगत ना होर थै कोई पुछो बिबेकियां जाए। बिना गुरा तो मुकुत ना होवे दी, बिना गुरा तो मुकुत ना होवे दी, बिना गुरा तो
ਬਿਨਾ ਗੁਰਾਂ ਤੋਂ ਮੁਕਤ ਨਾ ਹੋਵੇ, ਹਾਂ ਬਿਨਾ ਗੁਰਾਂ ਤੋਂ, ਬਿਨਾ ਗੁਰਾਂ ਤੋਂ ਮੁਕਤ ਨਾ ਹੋਵੇ ਜੀ, ਬਿਨਾ ਗੁਰਾਂ ਤੋਂ ਅਤੇ ਭਾਈ ਜਿਹੜੇ ਅਜੇ ਤੱਕ ਨਗੁਰੇ ਹਨ, ਗੁਰਮਤਿ ਦੇ ਦਾਇਰੇ ਅੰਦਰ ਨਹੀਂ ਆਏ, ਉਹਨਾਂ ਵਾਸਤੇ ਅਵਸਰ ਹੈ। ਪਰ ਸੁਣੋ, ਤੁਹਾਡਾ ਇਸ ਇਲਾਕੇ ਦਾ, ਇਸ ਪੰਡਾਲ ਦਾ, ਇਸ ਸਥਾਨ ਦਾ ਆਖਰੀ ਦੀਵਾਨ ਹੈ। ਖੰਡੇ ਬੱਟੇ ਦਾ ਅੰਮ੍ਰਿਤ ਤਿਆਰ ਹੋਵੇਗਾ। ਅੰਮ੍ਰਿਤ ਵਿਲਾਖੀ ਮਾਈ ਭਾਈ, ਜਿਨ੍ਹਾਂ ਨੇ ਅੰਮ੍ਰਿਤ ਦੀ ਵਡਮੁੱਲੀ ਦਾਤ ਹਾਸਲ ਕਰਨੀ ਹੈ, ਉਹ ਆਪਣੇ ਨਾਮ ਇੱਥੇ ਦਰਜ ਕਰਵਾ ਦਿਓ ਪ੍ਰਬੰਧਕਾਂ ਦੇ ਪਾਸ। ਫਿਰ ਉਸ ਹਿਸਾਬ ਨਾਲ ਇੰਤਜ਼ਾਮ ਕਰਕੇ ਉਹਨਾਂ ਅੰਮ੍ਰਿਤ ਵਿਲਾਖੀਆਂ ਨੂੰ ਪਰਸੋਂ ਨੂੰ ਗੁਰੂ ਕੇ ਜਹਾਜ਼ 'ਤੇ ਚੜ੍ਹਿਆ ਜਾਵੇਗਾ। ਸਤਿਗੁਰੂ ਜੀ ਨੇ ਆਪਣਾ ਸਰਬੰਸ ਵਾਰ ਕੇ ਸਾਨੂੰ ਇਹ ਅੰਮ੍ਰਿਤ ਦੀ ਮਹਾਨ ਦਾਤ ਬਖਸ਼ੀ ਹੈ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ 'ਤੇ ਪਾਇਆ। ਭਾਈ, ਤੁਹਾਨੂੰ ਇਹ ਅਵਸਰ ਪ੍ਰਾਪਤ ਹੈ, ਲਾਭ ਉਠਾਓ। ਸੋ ਸਮਾਂ ਹੁਣ ਅੱਗੇ ਇਜਾਜ਼ਤ ਨਹੀਂ ਦੇ ਰਿਹਾ। ਸਭ ਗੁਰਮੁਖ ਮਾਈ ਭਾਈ ਰੋਜ਼ ਵਾਂਗ
पहला गुरु स्तोत्र पढ़ो, फिर अरदास विच सावधान होना, गुरु महाराज का हुक्मनामा सरवण करना, फिर पूरी समाप्ति होने तो बाद प्रेम नाल अपने घर जाते मन है धन है धन है गुरु नानक साहिब धन है धन है धन है धन है गुरु अंगद साहिब जी धन है धन है धन है धन है गुरु अमरदास जी धन है धन है धन है गुरु रामदास जी धन है धन है धन है धन है गुरु अर्जन साहिब धन है धन है धन है गुरु हरगोबिंद साहिब धन है धन है धन है धन है गुरु श्री हर राय जी धन है धन है धन है गुरु श्री हर कृष्ण जी धन है धन है धन है धन है गुरु तेग बहादुर धन है धन है धन है गुरु गोविंद सिंह जी धन है धन है धन है धन है गुरु ग्रंथ साहिब जी धन है धन है तेरा पंथ खालसा धन है सतनाम श्री वाहिगुरु सतनाम श्री वाहिगुरु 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 वाहिगुरु
ਵਾਹਿਗੁਰੂ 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 ਬੋਲ ਵਾਹਿਗੁਰੂ ਬੋਲ ਕਦੇ ਨਾਡੂ ਵਾਹਿਗੁਰੂ ਬੋਲ ਕਦੇ ਨਾਡੂ ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ ਤੇਰਾ ਪਿਆਰਾ ਲਵੇਗਾ ਬੋਲ ਪਿਆਰਿਆ ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ ਤੇਰਾ ਕਿਠਨਾ ਲਵੇਗਾ ਬੋਲ ਪਿਆਰਿਆ ਸਤਨਾਮ ਸ੍ਰੀ ਵਾਹਿਗੁਰੂ ਬੋਲ ਸਤਨਾਮ ਸ੍ਰੀ ਵਾਹਿਗੁਰੂ ਬੋਲ ਵਾਹਿਗੁਰੂ ਬੋਲ ਕਦੇ ਨਾਡੂ ਵਾਹਿਗੁਰੂ ਬੋਲ ਕਦੇ ਨਾਡੂ ਸਤਨਾਮ ਸ੍ਰੀ ਵਾਹਿਗੁਰੂ ਬੋਲ ਸਤਨਾਮ ਸ੍ਰੀ ਵਾਹਿਗੁਰੂ ਬੋਲ ਸਰ ਸੰਗਤ ਨੇ ਹਾਜ਼ਰੀ ਪ੍ਰਵਾਨ ਕਰਨੇ ਭੁੱਲਾਂ ਚੁੱਕਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਓ ਠਾਕੁਰ ਤੁਮ ਪਹਿ ਅਰਦਾਸ ਜੀਓ ਤੁਮ ਮਾਤ ਪਿਤਾ ਕੋਈ ਨਾ ਜਾਣ ਸਗਲ ਸਮੱਗਰੀ ਤੁਮਰੈ ਤੁਮਰੀ ਗਤ ਮਿਤ ਤੁਧਿਆ ਗਏ ਅਰਦਾਸ ਹਮਾਰੀ ਕਹੋ ਨਾਨਕ ਸਾਬ ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ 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 ਤੀਨੇ ਤਾਪ ਨਿਵਾਰਨ ਹਰ ਦੁਖੰਤਾ ਸੁਖਰਾਸ ਤਾ ਕੋ ਵਿਘਨ ਨਾ ਕਉ ਲਾਗੈ ਜਾ ਕੀ ਪ੍ਰਭ ਅਗੇ ਅਰਦਾਸ ਅਰਦਾਸ ਇੱਕ ਓਅੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਭਗਵਤੀ ਜੀ ਸਹਾਏ ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੇਂ ਪ੍ਰਥਮ ਭਗਵਤੀ ਸਿਮਰ ਗਏ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਏ ਅਰਜਨ ਹਰ ਗੋਬਿੰਦ ਨਾ ਸਿਮਰੋ ਸ਼੍ਰੀ ਹਰ ਰਾਏ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿੱਠੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰਿਐ ਕਰਨ ਆਉਣੇ ਦਿਆ ਵੈ ਧਾਏ ਸਭ ਥਾਈ ਹੋਏ ਸਹਾਏ ਦਸਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਏ ਸਲੋਕ ਮਹੱਲਾ ਦੂਜਾ ਆਪੇ ਜਾਣੇ ਕਰੇ ਆਪ ਆਪੇ ਆਣ ਹਰਾਸ ਤਿਸੇ ਅੱਗੇ ਨਾਨਕਾ ਖਲੇ ਕੀਚੇ ਅਰਦਾਸ ਸਤਿ ਸ਼੍ਰੀ ਅਕਾਲ ਪੁਰਖ ਜੀ ਕਾ ਧਿਆਨ ਤਰਕੇ ਖਾਲਸਾ ਜੀ ਸਾਹਿਬ ਬੋਲੋ ਜੀ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਤਰਕੇ ਖਾਲਸਾ ਜੀ ਸਾਹਿਬ ਬੋਲੋ ਜੀ ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਚਾਲੀ ਮੁਕਤਿਆਂ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਤਰਕੇ ਖਾਲਸਾ ਜੀ ਸਾਹਿਬ ਬੋਲੋ ਜੀ ਜਿਨ੍ਹਾਂ ਗੁਰਮੁਖਾਂ ਨਾਮ ਜਪਿਆ ਵੰਡ ਛਕਿਆ ਧਰਮੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜੇ ਸਿਦਕ ਨਹੀਂ ਹਾਰਿਆ ਤਿੰਨਾਂ ਪਿਆਰਿਆਂ ਸੱਚਿਆਰਿਆਂ
ਸਿਦਕਵਾਨ ਸਿੱਖਾਂ ਦੀ ਕਮਾਈ ਦਾ ਧਿਆਨ ਧਰਕੇ ਖਾਲਸਾ ਜੀ ਸਾਹਿਬ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਤ ਦਾ ਰਾਖਾ ਅਕਾਲ ਪੁਰਖ ਵਾਹਿਗੁਰੂ ਬਖਸ਼ਣਾ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਮੂੰਗੇ ਜੁਗੋ ਜੁਗੇ ਅਟਲ ਧਰਮ ਕਾ ਜੈਕਾਰ ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਉਣਾ ਹੇ ਕਰੁਣਾ ਨਿਧਾਨ ਸਤਿਗੁਰੂ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ